आ गई कुत्ता। हाँ बेबे, ठीक है तुम? हाँ ठीक हाँ। अच्छा, रोटी खा ली सी टाइम ना? कुत्ते पुत्तर जड़े तू रोटियां ला के गई जी, मगरों बिल्ली वड़ गई रसोई च, नाले तो रोटियां खराब करती, नाले सारा दुध डोलता, मुद्दा मारता डोलू। मैं माड़ा जा अंदर ही गई सी दवाई लैन, मैं दवाई लेना चल, मैं तो उम्मीद पी जी तू छड़ गई। बेबे तो कुछ भी नहीं खाया, कुछ खावा कितों, सारा कुछ खराब कर गई बिल्ली, की करो। आटा पिया होना, मैं होर बना देनी हूँ। चल कोई नहीं, दाम ले ला, तू भी बाहरों आई है तो फिर बना लू ओहो ठहर सच, के। आटा भी नहीं हैगा बेबे, मैं तो वही पूंज भांज के ढोली सारी जेड़ा हैगा सी गुन के बना गई सी, सारी ही खराब कर गई। सारी एक भी नहीं रही तो दुध होगा पुत्र, हो दो तो मैं चेता भुल गया, दुता डोल गई बिल्ली। तू ऐ कर, आ तेरी चाची ताई क्यों फड़ लिया गिलास दुध, आप दे देंगे शाम बेबे में, तेनू पता तो हैगा चाची होनी कहे जे आ। चल मैं करदी हाँ, देख लो फिर। हजे हाँ सुखपाल आंटी ठीक आ, मैं उन्हां दे जाया आनी हाँ। चल, हाँ उन्होंने तो गिलास दुध लिया, भावे भर के ना लिया, अद्धा आप मुकदा नहीं, चंगा बेबे। और लाया पुत्र की करिए फिर, हम लिया पहला। गेट चन्नी पुत, देखी बाहर गेट दे कौन है? हाँ मां खोल दा, कौन आ गया इस बजे? हाँ जी मेरे आंटी है गे ने। आज आज मम्मी, ओ मम्मी, ओ कुड़ी ए भाई आ गई आ गई। सत श्री अकाल आंटी। सत श्री अकाल बेले, और किवें आ? ठीक आंटी। किवें आई अज कुड़िया साडी? आंटी मैं तो ना दूध लेने आई सी। अच्छा अज नाले तो मम्मी ने रोटी नहीं खाधी ना ही चाह पीती। अच्छा मम्मी दवाई लैन चल गए होने कमरे च, बिल्ली नाले रोटियां खराब कर गई नाले दुध डोल गई सारे ही। चल कोई नहीं पुत, दुध तो हैगा सुख नाल अपने पा दनी है। ते किवें तेरी बीबी किवें? बस आई आंटी जी, की हो गया? बीमार ही रहिंदे ने आ तां। अच्छा फिर दवाई बूटी दे ही आने हो? हां जी दवाई तां ले मां, तू दुध पा के लिया, होर गल्ला मार लग गई, तू जा जा पहले आनी आ। आ गल सुनो मेरी, की हो गया छोटी मम्मा ने? मम्मी बीमार ही रहिंदे ने। तू गल सुन ले, जिन्ने तेरी मम्मा बीमार है ना उन्ने चिर दुध साडे ले आएगा, साडे कोल तां वाधू दुध हुंदा, तेरे वास्ते तां कहिंदे वध रख दिया करूंगा बीबी नूं कह के। चलो ठीक है चंगा, मैं हुण कम कर ला। ओ लिया मां, बहुत टाइम लाता, तू ले जा करी क्या पक्का दुध, चल मम्मा काम कर लाना। वा चाह बना के दूंगी। लामा जिन्ना चिर दी मां बीमार है ना उन्ना चिर तू दे दिया करी। ठीक है तो जाई तू, जब पता लेके आ जा भज। ठहर के बग जी, बोली मिनट च गिलास भर के देता। फिर तू अद्धा ही कहंदी आंटी अद्धा ही पा दे। बस मैं तो कुछ कहा ही नहीं, मैं चल सवेर नू भी सर जूगा। चल आ दो बारी कर लेना। हाँ बेबे चल बना ला घुट चाह दी। है पता की कहंदे सी नाले ओ? हाँ। कहंदे जिन्ना टाइम तेरी बेबी बीमार है ना तो साडे ही दुध ले जा कर। ले देख ला इन्नी चंगी है ना। हाँ बाले वधिया देखण च तां लगदी सी है ना, भी पता नहीं देऊ कि ना। मैनू भी ऐ डर सीगा। हाँ बाले वधिया ने। हाँ मुंडा भी सियाणा उहना दा। अच्छा लगदा मैनू कमला आ जावे। बेबी कमला हो ना? कमला दा कोई नहीं। अच्छा ओही लग्या फिर तेनू? ही लग्या। चल चंगा बेबे मैं चाह बना के लिया, तू पै जा। चाह बना रही नाले दो रोटियां लिया दी मैनू, है फिर दवाई दुई ले लूंगी मैं। चल चंगा बेबे। हाँ।
बना ला चाह कुट। मन तो बीमारी जी ने जमा ले लैनी, मैं जवाकड़ी नवाई न कुछ ना कहा, सारा कुछ आप बना के दे, मैं रोटी चाह पानी हूँ की करा, मेरे तो सारे की गल नहीं रही, रब ने जमें तो मंजे च ही पाता, की करा मैं। चक्कर भी लग जाते हैं, बस बुरा ही हाल है, मतलब काम कार नहीं हुंदा, उठा नहीं जांदा, हुंदा नहीं, नाल ते जवाकड़ी पढ़दी है, पढ़दी है, नाल घर दा करदी है, सोच आ नू, मैं तां आपदे मन ते करदी रहने वी ਤੰਦਰੀ ਨੂੰ ਮੇਰਾ ਤਾਂ ਜਮੀ ਸਹਾਰਾ ਨਹੀਂ ਹੈਗਾ, ਨਹੀਂ ਮੈਂ ਸਾਰਾ ਕੰਮ ਆਉਂਦੀ ਨੂੰ ਕਰਾਂ, ਜਾਂਦੀ ਨੂੰ ਖਵਾ, ਖਾਣ ਪੀਣ ਨੂੰ ਬਣਾ ਕੇ ਦੇਵਾਂ, ਕਿੱਥੇ ਮੈਂ ਝਾਕਦੀ ਉਹਦੇ ਹੱਥਾਂ ਮੰਨੀ ਵੀ ਬਣਾ ਕੇ ਜਾ। ਸਹੀ ਗੱਲ ਹੈ, ਕੀ ਕਰੀਏ, ਚਲੋ ਕੋਈ ਨੀ ਆਜੂਗਾ ਆਰਾਮ। ਤੇ ਇੱਥੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ? ਤਾਂ ਮੈਂ ਤਾਂ ਤੁਹਾਨੂੰ ਹੁਣ ਹੀ ਦੇਖਿਆ ਗਾ ਸਾਲ ਦੇ। ਹਾਂ ਬਸ ਥੋੜਾ ਟਾਈਮ ਹੀ ਹੋਇਆ ਸਾਨੂੰ। ਹਾਂ ਪਹਿਲਾਂ ਤਾਂ ਹੈ ਨਹੀਂ ਸੀ ਇੱਥੇ, ਨਾ ਪਹਿਲਾਂ ਨਹੀਂ, ਪਹਿਲਾਂ ਕਿਸੇ ਕੋਲ ਹੋਰ ਸੀਗਾ। ਹਾਂਜੀ ਹਾਂਜੀ। ਤੇ ਇਹ ਨਾ ਮੇਰੇ ਘਰ ਵਾਲਾ ਸੀ ਜਿਹੜਾ, ਦੋ ਭਾਈ ਸੀਗੇ, ਇੱਕ ਤਾਂ ਬਾਹਰ ਗਿਆ ਹੋਇਆ ਸੀ, ਇੱਕ ਇਹ ਸੀਗਾ, ਤੇ ਸਾਡਾ ਕਿੱਲਾ ਕ ਜ਼ਮੀਨ ਦਾ ਸੀਗਾ, ਬਾਹਰਲਾ ਜਿਹੜਾ ਬਾਹਰ ਗਿਆ ਸੀ ਉਹ ਤਾਂ ਉਧਰ ਹੀ ਮੁੱਕ ਗਿਆ, ਪੂਰਾ ਹੋ ਗਿਆ। ਓਹੋ। ਤੇ ਜਿਹੜੀ ਉਹਦੇ ਹਿੱਸੇ ਦੇ ਸੀਗੇ ਜ਼ਮੀਨ ਜਾਂ ਘਰ ਬਾਰ, ਉਹ ਸਾਨੂੰ ਸਾਡੇ ਨਾਂ ਤੇ ਹੀ ਆ। ਅੱਛਾ ਅੱਛਾ, ਠੀਕ ਹੈ ਠੀਕ। ਇਹ ਉਹ ਥਾਂ ਹੈਗਾ, ਫਿਰ ਤਾਂ ਇਹ ਸਾਡੇ ਖੇਤਾਂ ਦੇ ਨਾਲ ਹੀ ਹੈਗਾ ਤੁਹਾਡਾ ਖੇਤ। ਹਾਂ ਉਹ ਨਿਆਈ ਦੇ ਨਾਲ ਹੀ ਪੈਂਦਾ, ਨਾਲ ਹੀ ਪੈਂਦਾ, ਠੀਕ ਹੈ ਠੀਕ ਹੈ। ਚਲੋ ਨਾਲੇ ਸੋਨੂੰ ਸਹਾਰਾ ਹੋਜੂ, ਨਾਲੇ ਮੈਨੂੰ ਸਹਾਰਾ ਹੋਜੂ, ਮੇਰੇ ਨਾਲ ਕੰਮ ਵੀ ਕਰਾਇਆ ਕਰੇ, ਕਰਾ ਦਿਆ ਕਰੂਗੀ, ਕੋਈ ਨੀ ਆਜੂਗੀ ਉਹ, ਮੈਂ ਉਹਦੇ ਨਾਲ ਰਾਏ ਕਰਕੇ ਤੇ ਫਿਰ ਤੈਨੂੰ ਨਾਲ ਦੱਸਿਆਉਗੀ। ਚੱਲ ਅਸੀਂ ਆਏ ਆ ਵੀ ਦੋ ਪੈਸੇ ਦਿਆ ਕਰਾਂਗੇ, ਇਹੋ ਜਿਹੀ ਗੱਲ ਨੀ ਹੈਗੀ ਕੋਈ। ਜੇ ਲੋੜ ਹੈ ਤਾਂ ਮੈਂ ਬਣਾ ਕੇ ਲਿਆ ਦਿੰਦੀ ਹਾਂ। ਨਾ ਨਾ, ਦੁੱਧ ਲਈ ਸੀ ਉਧਰੋਂ, ਨਾਲੇ ਤਾਂ ਚਾਹ ਬਣਾ ਗਈ ਸੀ, ਠੀਕ ਹੈ, ਨਾਲੇ ਰੋਟੀ, ਮੈਂ ਦਵਾਈ ਲੈ ਲਾ, ਪਤਾ ਰੋਟੀਆਂ ਲਾ ਦੇ। ਚੱਲ ਕੋਈ ਨਾ, ਧਿਆਨ ਰੱਖਿਆ ਕਰੋ ਆਪਦਾ। ਹਾਂ ਹਾਂ, ਰੱਖਦੀ ਹੈ ਕੁੜੀ, ਦਵਾਈ ਟਾਈਮ ਸਿਰ ਲੈ ਲਿਆ ਕਰੋ, ਬਥੇਰਾ ਧਿਆਨ ਰੱਖਦੀ ਹੈ ਮੇਰੀ ਧੀ, ਐਂ ਤਾਂ ਸਿਆਣੀ ਵੀ ਨਹੀਂ, ਸਿਆਣੀ ਹੈ ਕੁੜੀ, ਮੇਰੇ ਕੋਲ ਜਾ ਕੇ ਆਈ ਹੈ, ਸਿਆਣੀ ਹੈ ਬਥੇਰੀ, ਪੜ੍ਹਾਈ ਚ ਵੀ ਵਧੀਆ, ਉਹਦੇ ਟੈਨਸ਼ਨ ਪਈ ਰਹਿੰਦੀ ਹੈ, ਜੇ ਇਹ ਟੈਨਸ਼ਨ ਨਾ ਹੋਵੇ ਪਿਓ ਬੰਨਿਓ, ਫੇਰ ਤਾਂ ਹੋਰ ਵੀ ਜਿਆਦਾ ਦਿਮਾਗ ਉਹਦਾ ਬਾਹਲਾ ਕੰਮ ਕਰਦਾ। ਬੱਚੇ ਕੀ ਕਰੇ ਹੁਣ, ਜ਼ਿੰਮੇਵਾਰੀ ਉਹਤੇ ਆ ਗਈ ਨਾ, ਬਾਲੀ ਬਾਲੀ ਪੈ ਗਈ ਉਹਤੇ ਤਾਂ। ਹਾਂ ਸਹੀ ਗੱਲ ਹੈ, ਚਲੋ ਪਰਮਾਤਮਾ ਮੈਂ ਕਹਿ ਰਹੀ ਹਾਂ ਉਹਨੂੰ ਤੰਦਰੁਸਤੀ ਦੇਵੇ। ਹਾਂ ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਆ ਕਰੋ, ਤੁਸੀਂ ਵੀ ਹੋ ਜਾਓਗੇ ਠੀਕ। ਠੀਕ ਹੈ ਜੀ, ਤੁਹਾਡੇ ਬੋਲ ਹੀ ਪੂਰੇ ਹੋਏ ਹੋ ਜਾਓਗੇ ਠੀਕ। ਚਲ ਕੋਈ ਨਹੀਂ, ਮੈਂ ਤਾਂ ਹੀ ਪਤਾ ਲੈਣ ਆਈ ਸੀ, ਮੈਂ ਤੁਰੀ ਫਿਰਦੀ ਹਾਂ, ਤੈਨੂੰ ਚਾਹ ਜ਼ਰੂਰ ਜਬ ਬਣਾ ਕੇ ਦਿੰਦੀ। ਆਪਣੀ ਚਾਹ ਦਾ ਕੋਈ ਉਹ ਹੈਗੀ, ਉਧਰ ਵੀ ਚਾਹ ਸੋਡੀ ਹੈਗੀ। ਭੈੜੀ ਹੈ ਪਰ ਐ ਨੀ ਨਾ, ਅੰਦਰ ਕੌਣ ਦੇਖਦਾ, ਅੰਦਰੋਂ ਮਨ ਇਹਦਾ ਸਾਫ ਹੈ। ਚਲੋ ਪਰਮਾਤਮਾ, ਆਪਾਂ ਤਾਂ ਕਹਿੰਦੇ ਜਿਹੜਾ ਮੇਰਾ ਸੋਚਦਾ ਚੰਗਾ ਤੇ ਉਹਦਾ ਵੀ ਦੁੱਗਣਾ ਚੌਗਣਾ ਚੰਗਾ ਕਰੇ ਵਾਹਿਗੁਰੂ। ਵੀ ਕੀ ਕਰੀਏ ਨਾ, ਉਹ ਕੀ ਕਰਨਾ ਮਾਂ, ਫੋਨ ਚ ਨਾ ਲੱਗੇ ਰਹਿ ਕਰ, ਕੋਈ ਦਿਮਾਗ ਲੜਾਇਆ ਕਰਨ ਵਾਲੇ। ਮੈਂ ਉਹਦੀ ਮਾਂ ਦਾ ਪਤਾ ਲਿਆ ਬਹਾਨੇ ਨਾਲ, ਨਾਲੇ ਜ਼ਮੀਨ ਦਾ ਪਤਾ ਕਰ ਲਿਆ, ਆਪਣੀ ਵੱਟ ਸਾਂਝੀ ਹੈ। ਮੇਰੇ ਕੋਲ ਕੰਮ ਤੇ ਭੇਜ ਦਿਆ ਕਰ, ਚਾਰ ਪੈਸੇ ਦੇ ਦਿਆ ਕਰਾਂਗੇ, ਨਾਲੇ ਤੇਰਾ ਸਰੀ ਜਾਊ, ਨਾਲੇ ਸਾਡਾ ਸਰੀ ਜਾਊਗਾ, ਠੀਕ ਹੈ ਨਾ ਗੱਲ? ਠੀਕ ਆ, ਬਸ ਮਿੱਠੀਆਂ ਮਾਰ ਕੇ ਜਮਾ ਵਧੀਆ, ਨਾਲੇ ਦੁੱਧ ਬਾਅਦ ਦੇ ਗੱਲ ਕਰਿਆ ਜੀ, ਵੇਲੇ ਕਿ ਵੇਲੇ ਕਿਸੇ ਚੀਜ਼ ਦੀ ਲੋੜ ਹੈ ਸਾਨੂੰ ਕਹੋ, ਬਸ ਆਪਾਂ ਦੁੱਧ ਤੇ ਹੋਣਾ, ਸੋਨੇ ਦੇ ਭਾਅ ਵਿਕੂਗਾ। ਇਹ ਗੱਲ ਤੇਰੀ ਠੀਕ ਹੈ, ਦਿਮਾਗ ਤਾਂ ਤੇਰਾ ਹੈਗਾ, ਮੈਂ ਤਾਂ ਆਖਾਂ ਕਿਤੇ ਉਈ ਢੋਲਕੀ ਜਿਹੀ ਵਜਾਉਂਦਾ ਰਹਿੰਦਾ ਹੱਥਾਂ ਤੇ। ਨਾ ਨਾ ਮਾਂ, ਹਾਂ ਕੋਈ ਇਹ ਕੀ ਕਰ ਲੈਣਗੀਆਂ ਦੋਨੇ ਮਾਤੀਆਂ, ਕੁਛ ਨਹੀਂ ਕਰ ਸਕਦੀਆਂ, ਕੀ ਕਰ ਲੈਣੇ, ਕੁਛ ਨਹੀਂ, ਅੱਗੇ ਪਿਆ ਅੱਜ ਕੱਲ ਉਹ ਬਿਮਾਰ ਰਹਿੰਦੀ ਹੈ, ਉਹ ਬਿਮਾਰ ਮਾਰੀ ਜਾਣਾ, ਕੁੜੀ ਨੂੰ ਇੰਨਾ ਪਤਾ ਹੀ ਨਹੀਂ, ਬਸ ਹੁਣ ਤਾਂ ਆਪਾਂ ਚੜਾ ਦਾਂਗੇ ਗੱਡੀ, ਬਸ ਇਹ ਰਹਿ ਜੂ। ਗੱਲ ਸੁਣ, ਐਂ ਨਹੀਂ ਕਹੀਦਾ ਹੁੰਦਾ
ढंग गल करी दी होंगी गड्डी नहीं कहते होंगे कोई गल हाँ जिम्मे हम आप हौली हौली जाल सीटिया हौली हौली वह करा डोर खिंचा इक्के दम नहीं समझ गया बस ठीक है हाँ चल तेन दसता हूँ अगे आपका दिमाग लड़ा मैं कर ला कम बत्ती तेज सट के ना वधिया चाह बना के लिया बे तू नहीं रजदा चाह ना लिया चंगा मुर्गी सोने के आंडे देने वाली है मैं तू नहीं समझ मम्मी आ गई पुत हाँ जी चल चंगा मैं तो पानी की घुट पीन गई थी पिया हाँ पी लिया मूह सुी आती बल दवाइया करके दवाइया ही खाई ने हर दिन होर तो की खानी है चल कोई ना मम्मी हो जाएगी ठीक है रब ने बाही दवाइया नाल पाता मेरा तो कोई ना टेंशन ना लिया कर बस टाइम ना आपकी दवाई लेंदी रहा कर हाँ पुत लेनी है तेरी पढ़ाई वधिया चली जाती है वधिया चली जाती है ट्यूशन वाली दी भी फीस आने वाली है हाँ कोई नहीं करूगा परमात्मा आपे हिला वो तेरी आंटी आई है अपने घरे सुखपाल अच्छा वो हाँ, किवें आ गए वो पता लैन आई सी तू मेरा सारा कुछ करके गई थी रीत खवा पिया के गई है दवाई दे के गई है जी ते फिर भाई मेनू ओने ऐ भी कहा कहिंदी भी नाले तां मेनू सहारा हो जूगा नाले थोनू सहारा हो जू भी ब्याहुण दे लै के भी कोई चार पैसे हो जाणगे ते भी जिहड़ा जदों आ के स्कूलों आ जाती है तो उदू बाद मेरे को भेज दिया करो जी मैं किमें कहीं मेरे ना कम धंधा करा दिया करे तो मैं कहड़ा थोड़ा हक रखूँ चार पैसे देऊंगी वही मैं कोई नहीं जी आ जान दे रीत न रै करूँगी मैं मैं तो कली तो हाँ नहीं कर सकती कोई नहीं मम्मी तू तो देख ला जे तेन ठीक लगता तो मैं चल जाया करूंगी कॉलेज तो बाद ठीक न देख पुत तो घर दया मंगू आप कि सुभाव भी बहुत वधिया कोई यह जी गल भी नहीं हैगी फिक्र आली गल भी नहीं कोई भी मैं तेरा फिक्र होगी तू गई हुई उन्होंने है ना चल कोई ना मां फिर मैं भग जा करूंगी हां नाले कहंदी दूध बाद थोनू मुल लैण दी लोड़ नहीं मैं ही दे दिया करूं बस ठीक है फिर तो लोड़ ही नहीं हैगी किसी चीज दी ट्यूशन तो आके उधर भग जा करी ठीक है तू कम करेगी वो तो हक नहीं रखदी हैगी चंगी बहुत हैगी अच्छा मैनूं तो पता ही ओहदा हुण लग्गिया पहला नहीं मैं ओहदा गौर कीती इन्नी को मैं लोड़ ही नहीं पी जाणा उंदी वाला सही गल है कोई गल नहीं मम्मी मैं कल तो चल जा करूं हां नाले उन दस्या ही ना राय करके आदे मन दी अपर राय कर ली ओनु भी दस्या ही हां जा ना ठीक है चल दसन ने तो की है बस हुन मैं चल ही जाऊंगी कल तो हां ठीक है पुत्र ठीक है चल हुन तू कुछ खा पी ला हैं हां जी और चाय पीनी है चाय बना ला रोटी खानी रोटी खा ला भूख ते तो लगदी है बाहर तड़के ही गई है हुन आई है की करे तेरा सारा जब करना करूंगी झाड़ू लाऊ कपड़े धोऊगी तो की करे मेरे तो कुछ नहीं सारे है मेरे सारे हो मैं इनू डक्का ना तोड़ दे दुख तो मैंने बहुत आता है चल परमात्मा जिथे तू रखे उत्थे ही रहना पौगा दवाई खा लूगी ठीक है नहीं तो बस पई है बस मेरा भी ना घरे कली दा जीजा नहीं लगता हुंदा गा मैनू ऐ हुंदा चल रीत आ जे ते कम कार करा लेगी मैडम कोई गल नहीं मैं दस दो की करना मैं बस कम कर तो पुत्र मैं जी कपड़े तो ता सुकने लाते बस या सब्जी कटती बस कली दा जी नहीं लगता होर तो की हैगा कम नु तो मैं भी कली बथेरी सी थोड़ा जा हुण तू ही जी दर्द करती है मेरी अच्छा ता करके कहदी सीगी मैं तो कोई गल नहीं आंटी मैं आप ही कर दिया करूं तुसीं मैनूं दस दिया करो भी किवें करना हां पहला दस चाह पीवेंगी नहीं नहीं बस चाह दी तो कोई लोड़ नहीं है चल चंगा फिर मैं तैनूं कम दस दूंगी ते पढ़ाई ते किवें चलदी है तेरी वधिया चलदी जांदी आंटी चल ए भी वधिया हैगा चल आ जा कम दसा तेन हाँ जी आ किन्ना रेता खंडाया पे इत्थे रख कम कर ले लगदा कम हो गया सत श्री अकाल ते बिरादरी सत श्री अकाल रीत जी सत श्री अकाल बिरे ओ बिरे कह करा दुश्मन नु मेरे नु मेरा ना चन्नी है ते चन्नी लै कर लै बई
ਪਿੰਡ ਦੇ ਤਾਂ ਸਾਰੇ ਵੀਰੇ ਹੁੰਦੇ ਨੇ। ਓ ਯਾਰ ਤੂੰ ਹੋਰ ਹੀ ਮਰੀ ਜਾਂਦੇ, ਮੈਂ ਤੈਨੂੰ ਕਹਿਦਾ ਨਾ ਮੇਰਾ ਨਾਮ ਚੰਨੀ ਆ, ਚੰਨੀ ਲੈ ਕਰ। ਚੰਗਾ ਬਈ ਮੈਂ ਚੰਨੀ ਵੀਰਾ ਕਹਿ ਦਿਆ ਕਰੂੰਗੀ। ਫਿੱਟੇ ਲਾਂਤ ਤੇਰੇ ਵੀਰਾ ਕਹਿਣ ਦੀਆਂ ਤੂੰ ਮੈਨੂੰ, ਤੂੰ ਸ਼ਰਮ ਨਹੀਂ ਆਉਂਦੀ? ਬਈ ਚੱਲ ਚਾਚਾ ਕਹਿ ਦਿਆ ਕਰੂੰ। ਕੋਈ ਗੱਲ ਨਹੀਂ, ਚਾਚਾ ਕਹਿ ਭਾਵੇਂ ਪਾਪਾ ਕਹਿ, ਮੇਰਾ ਨਾਮ ਚੰਨੀ ਆ, ਤੈਨੂੰ ਚੰਨੀ ਕਹਿਣ ਨਾਲ ਲੈ ਨਾ ਨਾਲ ਜੀ, ਫਿਰ ਤੂੰ ਦੇਖੀ। ਬੇਬੇ ਘਰਿਓ? ਕੌਣ? ਆ ਜਾ ਭਾਈ ਘਰੀ ਆ। ਬਈ ਉਹ ਠੀਕ ਹੈ ਬੇਬੇ ਜੀ? ਪਰ ਠੀਕ ਹੈ ਬੇਬੇ, ਮੈਂ ਤਾਂ ਸਰਪੰਚ ਹੈ ਇੱਥੋਂ ਦਾ। ਅੱਛਾ ਠੀਕ ਹੈ। ਉਹ ਮੈਂ ਤਾਂ ਤਾਂ ਇਸ ਮਾ ਸਾਜਾ ਸੁਣੂ ਪਤਾ ਨਹੀਂਗਾ ਵੀ ਜੇ 60 ਸਾਲ ਦੀ ਉਮਰ ਹੈਗੀ ਕਿਸੇ ਦੀ ਤਾਂ ਵੀ ਪੈਨਸ਼ਨ ਬਣਾਉਣੀ ਤਾਂ ਮੈਂ ਬਣਾ ਸਕਦਾਗਾ। ਹਾਂ 60 ਤੋਂ ਤਾਂ ਮੈਂ ਹੋ ਗਈ, 2-4 ਮਹੀਨੇ ਉੱਪਰ ਹੀ ਆ, ਘੱਟ ਨਹੀਂ। ਚਲ ਬੇਬੇ ਫਿਰ ਮੈਨੂੰ ਕਾਗਜ਼ ਪੱਤਰ ਦੇ ਦਿਓ, ਮੈਂ ਥੋੜੀ ਪੈਨਸ਼ਨ ਬਣਾ ਦਿੰਦਾਗਾ। ਠੀਕ ਹੈ, ਕਿਹੜੇ ਕਿਹੜੇ ਕਾਗਜ਼ ਚਾਹੀਦੇ? ਆਹੀ ਆਪਣਾ ਆਧਾਰ ਕਾਰਡ, ਲੀਨ ਤਾਂ ਇਹੀ ਲੱਗਦਾ ਹੁੰਦਾ ਨਾਲ। ਸੱਚ ਲਾ ਯਾਦ ਆਇਆ ਮੇਰੇ ਆਧਾਰ ਕਾਰਡ ਤਾਂ ਮੇਰਾ ਗੁੰਮ ਹੋ ਗਿਆ, ਬਣਾਉਣਾ ਪਊਗਾ। ਓਹੋ ਬੇਬੇ ਜੇ ਗੁੰਮ ਹੋ ਗਿਆ ਤਾਂ ਕਢਾ ਲਓ, ਕਿੱਡਾ ਕੰਮ ਹੈਗਾ। ਹਾਂ ਕਢਾਉਂਗੀ, ਫਿਰ ਘਰੇ ਨਹੀਂ ਨਾ ਆਏਗਾ ਹੁਣ ਮੇਰੇ ਕੋਲੇ। ਤੁਸੀਂ ਸਬੁੱਧੇ ਕਹਿੰਦੇ ਤਾਂ ਜਾਓ, ਉੱਥੇ ਮਾੜੀ ਆਜੀ ਦਿਓ ਤੇ ਆ ਜਾਊਗਾ ਬਣ ਕੇ। ਠੀਕ ਹੈ, ਉਹ ਫਿਰ ਜਾਊਂਗੀ ਲੈ ਕੇ ਨਾਲ, ਕੁੜੀ ਨਾਲ ਲੈ ਕੇ ਜਾਊਂਗੀ। ਉੱਥੇ ਟਾਈਮ ਲੱਗੂਗਾ, ਜਦੋਂ ਉੱਥੇ ਸਬੁੱਧੇ ਕਹਿੰਦੇ ਚੋ ਹੋ ਗਿਆ ਫਿਰ ਬਾਹਰੋਂ ਕਢਾ ਲਿਓ, ਫਿਰ ਬਾਹਰੋਂ ਛੇਤੀ ਨਿਕਲ ਆਉਂਦਾਗਾ। ਠੀਕ ਹੈ, 2-3 ਦਿਨਾਂ ਬਾਅਦ ਨਿਕਲ ਆਉਂਦਾਗਾ। ਤੇ ਮੈਂ ਕਿਤੇ ਕੀ ਵੋਟਾਂ ਵੋਟਾਂ ਦਾ ਕਰਕੇ ਮੈਂ ਨਹੀਂ ਨਹੀਂ ਵੋਟਾਂ ਨਹੀਂ ਤਾਂ ਐਮਾ ਚੱਲ ਕੰਮ ਆ ਜਿਹਦੀ ਰਹਿੰਦੀ ਪਛਣ ਬਣਾ ਜਾਊਗਾ। ਹੁਣ ਤੋਂ ਪਤਾ ਨਹੀਂ ਲੱਗਦਾ, ਮੈਨੂੰ ਦੱਸਿਆ ਸੀਗਾ ਵੀ ਚਲੋ ਬੰਦੇ ਇੱਥੇ ਆਏ ਵੇ, ਮਹਾ ਭਾਈ ਜੇ ਆਏ ਤਾਂ ਜੇ ਕੋਈ ਹੋਰ ਵੀ ਕੰਮ ਕਾਰ ਹੁੰਦਾ ਤੁਸੀਂ ਦੱਸ ਦਿਓ। ਠੀਕ ਹੈ, ਦੱਸ ਦਿਆਂਗੇ, ਕੋਈ ਗੱਲ ਨਹੀਂ। ਠੀਕ ਹੈ ਨਾ ਗੱਲ? ਠੀਕ ਹੈ। ਹਾਂ ਕਈ ਵਾਰੀ ਕੋਈ ਕੰਮ ਕਾਰ ਹੁੰਦਾ ਚਾਹ ਨਹੀਂ ਪਤਾ ਹੁੰਦਾ, ਕਈ ਵਾਰੀ ਕੋਈ ਵੀ ਕੰਮ ਹੋਵੇ ਤਾਂ ਮਰਜ਼ੀ ਦੱਸਿਓ, ਤੇ ਆਪਦਾ ਕੰਮ ਤੁਸੀਂ ਜ਼ਰੂਰ ਕਰਿਓ। ਪਿਛਲਾ ਛੋਟੇ ਇਸੇ ਮਹੀਨੇ ਜੀ ਬਣਾ ਦਿਆਂਗੇ, ਕਿਹਾ ਮੈਨੂੰ ਇਕੱਲਾ ਆਧਾਰ ਕਾਰਡ ਲਿਆ ਦਿਓ ਜੀ। ਹਾਂ ਉਹ ਬਣਵਾਉਣਾ ਪਊ ਨਾ ਮੈਨੂੰ ਹੁਣ। ਬਾਅਦ ਦਿਨ ਹੀ ਲੱਗਦੇ ਉਹ ਤਾਂ, ਤੁਸੀਂ ਕੱਲ੍ਹ ਨੂੰ ਜਾਓ ਕਾਨੂੰ ਜਾ ਕੇ ਉੱਥੇ ਦੇ ਦਿਓ ਵੀ ਮੈਂ ਆਧਾਰ ਕਾਰਡ ਮੇਰਾ ਗੁੰਮ ਹੋ ਗਿਆ ਸੀਗਾ, 2-4 ਦਿਨ ਬਾਅਦ ਉਹਦੀ ਨਿਕਲਿਆ ਹੋਊਗਾ, ਕਿੱਡਾ ਕੰਮ ਆ ਇਹ ਨਾ। ਠੀਕ ਹੈ, ਹੋਰ ਚਾਹ ਬਣਾਵਾਂ? ਹਾਂ ਉਹ ਤੁਸੀਂ ਨਾ ਇਹਦੇ ਉੱਥੇ ਗਏ ਤਾਂ ਦੱਸ ਦਿਓ, ਮੈਂ ਅਸਲ ਤਾਂ ਮੈਂ ਉੱਥੇ ਜਾਣੀ ਰਹਿਣਾਗਾ। ਅੱਛਾ, ਉੱਥੇ ਦੋ ਕਹਿ ਕੇ ਥੋੜਾ ਕੰਮ ਕਰਾ ਦੇਵਾਂਗੇ। ਠੀਕ ਹੈ ਠੀਕ, ਤੇਰਾ ਫਾਰਮ ਭਰਨਾ ਪਊ ਉੱਥੇ ਵੀ ਤੁਹਾਨੂੰ। ਹਾਂ ਹਾਂ ਫਾਰਮ ਭਰਨਾ ਪਊ, ਮੈਂ ਜੀ ਨਾਲ ਕੁੜੀ ਨੂੰ ਨਾਲ ਲੈ ਜਾਊਂ, ਉਹ ਪੜ੍ਹੀ ਲਿਖੀ ਹੈ, ਫਿਰ ਵੀ ਮੈਨੂੰ ਕੋਈ ਹਿਸਾਬ ਕਿਤਾਬ ਦੇ ਦਿਓ। ਨਾਲ ਲੈ ਜਾਓ, ਨਾਲ ਲੈ ਜਾਊਂ। ਹਾਂ ਚੱਲ ਕੋਈ ਗੱਲ ਨਹੀਂ, ਜੇ ਨਾ ਵੀ ਹੋ ਤਾਂ ਅਸੀਂ ਮੇਰੇ ਕੋਲੇ ਆ ਜਾਓ, ਮੈਂ ਚੱਲ ਪਊਂ ਤੁਹਾਡੇ ਨਾਲ। ਠੀਕ ਹੈ, ਉਹਦੇ ਕਹਿ ਕੇ ਘੇਰਾ ਕਢਵਾ ਦੇਵਾਂਗੇ। ਹਾਂ ਆਹੀ ਕੰਮ ਹੁੰਦਾ ਸਰਪੰਚ ਦਾ, ਹੋਰ ਆਏ ਨਾ ਬਾਹਲੇ ਤਾਂ ਹੁਣ ਤੈਨੂੰ ਪਤਾ ਬੇਬੇ ਘਰੇ ਬੈਠੇ ਰਹਿੰਦੇ ਆ, ਕਾਗਜ਼ ਛੱਡਣ ਦੇ। ਮੇਰੇ ਤਾਂ ਇਹ ਆ, ਮੈਂ ਤਾਂ ਹੁਣ ਪਿੰਡ 'ਚ ਗੇੜਾ ਦਿੰਦਾ ਆਪ, ਜੇ ਕੋਈ ਬੇਬੇ ਰਹਿੰਦੇ ਘਰੇ ਮੈਂ ਖੇਰਾ ਬਣਾ ਦਿਆਂ ਸਭ ਦੀਆਂ। ਚੰਗੀ ਗੱਲ ਹੈ ਜੀ, ਚੰਗਾ ਕਰੋਗੇ ਤਾਂ ਤੁਹਾਨੂੰ ਵੀ ਸੀਸਾ ਹੀ ਦੇਊ ਅਗਲਾ, ਚੰਗੇ ਕੰਮ ਦਾ ਚੰਗਾ ਹੀ ਨਤੀਜਾ ਹੁੰਦਾ ਹੈਗਾ, ਤੇ ਬਣਵਾ ਦੇਵੋਗੇ ਤਾਂ ਵਧੀਆ ਗੱਲ ਹੈ। ਪਰ ਮੈਂ ਤਾਂ ਢੇਰੀ ਢਾਈ ਢੀ ਹੁਣ ਬਣਵਾਊਗਾ, ਕੌਣ ਮੈਥੋਂ ਤੋਰਾ ਫੇਰਾ ਹੁੰਦਾ। ਨਹੀਂ ਨਹੀਂ ਬਣਾਉਣੇ ਤਾਂ ਕਰੇ, ਤੁਸੀਂ ਆਧਾਰ ਕਾਰਡ ਦਾ ਉਹ ਕਰ ਲਓ ਤੇ ਉਹਦੇ ਨਾਲ ਦੀਆਂ ਬਣ ਜੂ। ਕੋਈ ਬਸ ਉਹ ਤੋਂ ਬਾਅਦ ਆਪਾਂ ਇਹਦੀ ਫੋਟੋ ਫਿੱਟ ਕਰਾ ਲਾਂਗੇ, ਕਿਤੇ ਫੋਟੋ ਲੱਗੂ ਨਾਲ ਛੋਟੇ, ਬਾਲਾ ਛੋਟਾ ਦੂਜਾ ਕੰਮ ਆ ਪਟਵਾਰੀ ਤੋਂ ਆਪੇ ਕਰਾ ਲੂੰਗਾ। ਠੀਕ, ਉਹ ਕੰਮ ਸਾਰਾ ਮੇਰੇ ਤੇ ਛੱਡ ਦਿਓ। ਠੀਕ ਹੈ, ਪਹਿਲਾਂ ਤੁਸੀਂ ਆਧਾਰ ਕਾਰਡ ਬਣਾ ਲਓ। ਠੀਕ ਹੈ ਪੁੱਤ, ਠੀਕ ਹੈ ਤੇ ਬਹਿ ਜਾ, ਚਾਹ ਦੀ ਘੁੱਟ ਬਣਾ ਲਓ। ਨਹੀਂ ਨਹੀਂ ਬੇਬੇ, ਸਾ ਕਾਹ ਦੀ ਲੋੜ ਨਹੀਂ, ਬਸ ਆ ਕੰਮ ਤੂੰ ਕਰਾ ਲਈ। ਇਹ ਤਾਂ ਮੈਂ ਕਰਾ ਲੂੰ, ਹੋ ਗਿਆ ਤਾਂ ਮੈਨੂੰ ਭਾਵੇਂ ਦੱਸ ਘਰੇ ਦੱਸੇ ਨਹੀਂ, ਮੈਨੂੰ ਨੰਗ ਦਾ ਰਾਤ ਫੇਰ ਗੇੜਾ ਮਾਰ। ਠੀਕ ਹੈ, ਹੋ ਠੀਕ ਹੈ, ਚਲ ਠੀਕ ਹੈ ਬੇਬੇ, ਚੰਗਾ ਲਾ ਤਾਂ ਬਾਲੀ ਵਧੀਆ ਹੋ ਜੂ, ਆਧਾਰ ਕਾਰਡ ਬਣ ਜੂਗਾ, 100 ਕੰਮ ਧੰਦੇ ਆਉਂਦਾ, ਆਧਾਰ ਕਾਰਡ ਤਾਂ ਲੋੜ ਹੀ ਰਹਿੰਦੀ ਹੈਗੀ, ਇਹਦੇ ਬਿਨਾਂ ਤਾਂ 100 ਕੰਮ ਅੜਦੇ ਨਹੀਂ। ਅਗਲਾ ਕਹਿੰਦਾ ਆਧਾਰ ਕਾਰਡ ਫੜਾ ਮਾਈ, ਮੇਰੇ ਕੋਲ ਹੈ ਹੀ ਨਹੀਂ। ਚਲ ਇਹ ਤਾਂ ਕਰਨਾ ਪਊ, ਹੁਣ ਕਹੀ ਗਿਆ ਸਰਪੰਚ ਬਣਵਾ ਲੂੰਗੀ, ਹੁਣ ਤਾਂ ਮੌਕਾ ਹੈਗਾ। ਚਲੋ ਦੂਜਾ ਚੱਕ ਦਿਆ ਬੇਬੇ। ਆ ਜਾ ਪੁੱਤ, ਆ ਜਾ ਆ ਜਾ, ਬਹਿ ਜਾ ਬੇਬੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੈ? ਠੀਕ ਆ ਬੇਬੇ, ਤੂੰ ਸੁਣਾ, ਤਕੜੀ ਆ? ਬਸ ਵਧੀਆ, ਅੱਗੇ ਨਾਲ ਠੀਕ ਹੈ। ਕਿਵੇਂ ਜੀ ਕਰਾਇਆ ਮੇਰੇ ਪੁੱਤ ਦਾ ਉਹਨੂੰ ਕੁੜੀ ਕੋਲੇ? ਦੱਸਾਂ ਕੀ ਗੱਲ? ਹਾਂ ਦੱਸ। ਮੈਨੂੰ ਸੁਪਨਾ ਆਇਆ। ਅੱਛਾ, ਸੁਪਨਾ ਆਇਆ ਵੀ ਤੂੰ ਸੇਵਾ ਕਰਿਆ ਕਰ ਬਜ਼ੁਰਗਾਂ ਦੀ। ਅੱਛਾ, ਤੇਰਾ ਵਿਆਹ ਵੂ ਹੋ ਜੂਗਾ। ਅੱਛਾ ਅੱਛਾ, ਤੇ ਮੈਂ ਕਿਹਾ ਬਜ਼ੁਰਗ ਆਪਾਂ ਦੇ ਕਿੱਥੇ ਹੋਏ, ਮੈਂ ਦੇਖਿਆ ਫਿਰ ਮੈਂ ਬੇਬੇ ਤੋਂ ਕੰਮ ਸ਼ੁਰੂ ਕਰਦੇ ਆ। ਲੈ ਬੇਬੇ ਕੋਈ ਕੰਮ ਹੋਇਆ ਕਰੇ ਤੇ ਮੈਨੂੰ ਦੱਸ ਦਿਆ ਕਰ, ਤੇ ਕੰਮ ਮੈਂ ਪਹਿਲਾਂ ਹੀ ਚ ਕਰਿਆ ਕਰੂੰ। ਅੱਛਾ ਹਾਂ, ਫਿਰ ਤਾਂ ਵਧੀਆ। ਮੇਰਾ ਤਾਂ ਨਾ ਪੁੱਤ ਆਧਾਰ ਕਾਰਡ ਗੁੰਮ ਗਿਆ ਸੀਗਾ, ਕਈ ਮਹੀਨੇ ਹੋ ਗਏ, ਉਹ ਬਣਾਉਣਾ। ਲੈ ਬੇਬੇ, ਇਹ ਗੱਡੀ ਕੰਮ, ਇਹ ਤਾਂ ਮੇਰਾ ਖੱਬੇ ਹੱਥ ਦਾ ਕੰਮ ਹੈ। ਮੈਨੂੰ ਤਾਂ ਬਾਹਲੇ ਵੱਡਾ ਲੱਗਦਾ, ਮੰਜੇ ਤੇ ਪਈਆਂ ਤੋਰਾ ਫੇਰਾ ਹੁੰਦਾ ਨਹੀਂ। ਲੈ ਬੇਬੇ ਤੂੰ ਮੇਰੇ ਨਾਲ ਚੱਲ, ਤੇ ਆਧਾਰ ਕਾਰਡ 5 ਮਿੰਟਾਂ 'ਚ ਤਿਆਰ। ਬਸ ਆਪਾਂ ਆਹ ਕੰਮ ਜ਼ਰੂਰ ਕਰਵਾ ਦੇ ਮੇਰੇ ਪੁੱਤ ਨੂੰ। ਇਹ ਲੈ, ਇਹ ਤਾਂ ਕਰਾਤਾ, ਤੂੰ ਟੈਨਸ਼ਨ ਨਾ ਲੈ, ਚੱਲ ਚੱਲੀ ਫਿਰ, ਆਇਆ ਹੁਣੀ ਚੱਲਦੇ ਆ। ਹੁਣੀ ਚਾਹ ਪਾਣੀ ਤਾਂ ਬਣਾ ਦੇ ਤੈਨੂੰ? ਉਹ ਚਾਹ ਪਾਣੀ ਨਾ ਪੀਤੀ ਪੀ, ਆਇਆ ਤੈਨੂੰ ਉੱਥੇ ਢਾਬੇ ਤੋਂ ਪਿਆਉਂਗਾ ਚਾਹ ਨਾਲੇ, ਆਇਆ ਬਿਸਕੁਟ ਖਵਾਉਂਗਾ ਤੈਨੂੰ। ਚੱਲ ਤੇ ਆਇਆ, ਚੱਲ ਠੀਕ ਹੈ, ਫੇਰੀ ਲੋਟ ਆਇਆ ਬੇਬੇ, ਆਇਆ ਠੀਕ।
बेबे ए मां किधर गई? मम्मी ला इधर भी नहीं, बिना दसे पता नहीं किधर लंघ जाती है। मां कोई हाल नहीं, मां का लाउंदी तेरी। बेबे किथे गई सी तू? ओ मैं कचहरियां च गई सी। कचहरियां च क्यों? चन्नी ले गया सीगा। चन्नी ले गया सी? की काम सीगा? ओ कागज पत्र जे तैयार करवाने सीगे। बेबे कादे कागज पत्र? आधार कार्ड गुम नहीं हो गया जी मेरा, काय महीने हो गए थे आया ही नहीं, देखो पता नहीं दबा दे गई, पता नहीं करो नहीं मिला। ओ तो ठीक है मां, आधार कार्ड सेवा केंद्र से बंदा है, कचहरियां च थोड़ी बंदा। कचहरियां दे विच एहो कमरे जे वो आप ही ले गया सी मेनू नाल बिठा के मोटरसाइकिल ते, तो मैं इथों किथे जा जाने तेनू पता ही है। ओ तो मां ठीक है, तां वधिया कीता विच आधार कार्ड बन गया तेरा, पर कचहरी वाली गल दी ते तू सोच ही लाती, कोई काम कुम सी एनू सारा कुछ उथे है, सारे कमरे कुमरे जो किन्ने कमरे जो सी मैं तो पता भी नहीं के पर्ची जी आ फड़ा दी उन्होंने। चल चंगा मैं पानी लेके देनी है तेरे, ते उधर कम कम मेरा ही। हां ने मेरे आंटी का। अच्छा तू तो मैंने सोच ला देनी है, आज तो बाद मैंने बिना दसे किते नहीं जाना हैगा। जाना तो मैं तेनू नाल लेके सी, नाले गोला जा तेरे सट मार दंदा, उन पता पुता कटे आ। हौली हौली रे गया जी, मैं कहता सी मां पुत हौली लेके जी, काली नहीं करी उन्हें कोई। चल चंगा मां, मैंनु बिना दसे किते नहीं जाना, ठीक है? आज जड़ी तेरी गलती है माफ। चल ठीक है पुत, अगे तेनू पूछ के जाएगा। चल चंगा बेबी, हुन मैं तेरे वास्ते पानी लेवा। पानी तो रहन दे, चाह दी कुट बना ला। चल चंगा, तू नी चाह छड़ सकदी। और चाह दे सारी जानी खड़ी ही हुई है। बनानी है। सारा दिन दवाइयां ही दवाइयां, जी एक है दवाइयां तो मेरा तो। किन्ना चिर होगा दवाइयां ही नहीं मुकदियां, ये तो मेरे नाल ही जानियां, मैनू पता ही है। कानू राम रूम आउंदा है, मैं गोडे घड़ीदी फिरदी हाँ मैं तो। ओ मां बेबे को गया, मैं जान के पंप मारा, मैं रात सुखना मैनू आया, मैं बुजुर्ग सेवा करनी, मैं कोई काम होया दसी, मेरा आधार कार्ड बन आला लै बन गई काम, तहसीलदार लंबरदार नूं गया होया सारिआं नूं मैं, ते पैसे दित्ते होए सी, मैं जाके पहला कचहरी च बजा, कहिंदी आ कित्थे लई वे कचहरीआं, मैं बेबे तेरे इत्थे गवाही पऊगी, इस तेरा आधार कार्ड पऊगा, उत्थे उन्हां ने फोटो खिच्ची नाल बिठाया सैन कीते, ओरिजिनल कम हो गया, कोई नकली कम नहीं करना पिया, चक ओह कम हो गया, उस तों बाद मैं उन्हूं लै गया सुविधा केंद्र च, आ मैं इत्थे आधार कार्ड, उहदा आधार कार्ड बणाता ते आ लै आपां दा रजिस्ट्री, बस उन्हें टका लैगा पंज चार दिनां च हो जाऊगा गल। बे गल सुण, ओदी कुड़ी पढ़ी लिखी है, कोई मर्जी पढ़ी लिखी होवे कुछ मर्जी हो, रेनाल काम होया, काम गया जल्दी नहीं होया, पना जल्दी नहीं होया किते 420 च ना फस जिए, मैं तन दसा मुन्ना टेंशन ला, हुन जे मुन्ना काम तो हटी ना, ओदी कह रहे हैं भी आ गलबात है, जे काम तो हटी तेरा सारा कुछ करदा तू घरों बाहर कर देंगे, ओना टेंशन ला, हुन सारी उम्र वास्ते कोई नौकर रानी आ, हुन पैसे भी ना दे, पहला गुड़ चाह ते रोटी खा लिया करो चुप करके, ते काम करी जाओ के चन्नी, मैनूं तां डर जा लगी जांदा पुत, तूं तां चाहे कम ओरिजिनल करता तूं। ओ मां मेरी मां हो के तू डरी जांदी आ, कोई टेंशन ना ला। बे पुत तैनूं पता घर च अपने कोई तीजा बंदा भी है नहीं, दो ही आ। बे चल चंगा पुत, ओह तां तेरी गल ठीक है, पर कई वार ना लम्मी सोचनी पैंदी आ आपां नूं गल। ओ मां परवाह ही ना करो, ओह आपां कुछ नहीं कर सकदियां, चल बस हुण तूं नौकरानी मिल गई तैनूं सारी उम्र वास्ते, नौकरानी भी मिल गई जमीन भी मिल गई, हां दो चीजां कह। हां हां फिर फिर हुण आपां किवें खुशी मनाईए, लड्डू लड्डू लियाईए। हाँ लड्डू ले आ, फिर बर्फी लो ले आ, चंगा चंगा ले। हाँ चल चलूं तां ठीक है, तू कर लिया काम, चल देखी जांदी है, फिर कई बार ना कोई गलत नतीजा निकलिया हुंदा इहो जिहे काम दा, चल जिवें तैनूं ठीक लगदा पुत्तरा। बेबे हाँ वो तो बड़े भजी भजी होने। बेबे बड़ी ना खुशखबरी दी गल है। ओ सच्ची? हाँ छेती दस मिनट दा जिहड़ी मैं इंटरव्यू दित्ती सी ना, हाँ उस च मैं पास हो गई।
सच्ची आ तो मैंने पता ही उम्मीद थी ऐनी तो मैंने तेरे से उम्मीद थी भी तू करेगी। हाँ बेबे बढ़िया निकलू तेरा रिजल्ट आऊगा। हुन मैंने नौकरी तो मिल गई पर थोड़ी जी प्रॉब्लम है बेबे। की वो तो दस उधर ना 2 लाख रुपए दी अपन टिकट लेनी पड़ेगी कली टिकट दे खर्चा आंदा है। लहर कामनी क्यों सोच कर दी है ते अपने को जेड़ी जमीन है वो की करनी है अपा देनी कर देंगे। हाँ बेबे मेनू लगे कि ते तू बेचन दा कह ना ना बेचांगे क्यों जो तेरे फिर तनखा आन लग गई वधिया। हाँ बेबे वो तो 4 महीने च छड़ा लांगे फिर बस वो छड़ा लांगे नाले जमीन रह जाऊ अपने को नाए तू नौकरी करेगा मेरा पुत्र है ना। चल बेबे तू पूछ जे कोई गहने लेने वाला हो जमीन कर ला गल कर लांगे अपना। मैं आया कहनी है जिन्ने दे आप कम नहीं करदे उन्ना ने पूछ ली उन्होंने तो की पूछना सच में उन्होंने जवाब भी दे के आना काम वास्ते गरीब दा क्यों नहीं सुनदा होर नहीं तेरा परमात्मा तो हुंदा ही है गरीब दा। चल साडे भी दुख टुट जाणगे मैं नाल ही वगजू मेरी धी दे कल्ली नहीं मैं रहिंदी इत्थे। चल वधिया हो जा झाड़ू पोचे कर दी रही मेनू पैसे तक की देने सी सगो 1 किलो जमीन दा सी जेड़ा वह भी अपने नाम करवा लिया। गलती सारी बेबे दी आ मेनू बिना दसे गई फिर की होया भाई होना की अंकल जी फिर मेनू नौकरी मिल गई जिद मैं उन्होंने घरे जवाब देन गई भी मैं हुण काम नहीं कर सकदी वो कहिंदे भी काम तो तैनू इत्थे सारी उम्र ही करना पऊगा भी थोड़ी जमीन सारी साडे कोल आ तुसीं आप ही दसो सरपंच साहब मैं सारी उम्र उन्हां दे किवें काम करी जाऊंगी। आ भी सानूं ना 2 लाख रुपए दी लोड़ सी भी टिकट करवाउणी आ तां सारी सच्चाई सामने आ गई असीं तां नी होईआं तुरीआं फिरदीआं सी मावां धीआं। मेरी धीआं सारी उम्र ही गोला धंधा करी जाऊ मैं ब्याहुणी भी है। भाई गल सुन मेरी थोड़े ना धक्का तो बहुत होया थोड़िया गल सुन के ना तुझे तो रोन ही रोना रोन तो मैनू आता गरीब बंद जो ए होने लग गया बहुत नजायज धक्का होया कोई गल नहीं आप भी हल कढ़ांगे। सरपंच साहब एक गल होर ओदे घर दे ना मैनू धमकियां भी देंदे ने भी साढ़े घर आउंदी काम करन ते चोरी का परचा पवावांगे कहिंदे सारी उम्र वास्ते जेल च फसा दांगे। तुसीं आप ही सोचो मेरी माँ तो बेचारी पहली बीमार रहिंदी आ ये जेल च बैठन दी उम्र जे सरपंच साहब मेरे ते परचा हो गया मैं सारी उम्र बाहर नहीं जा सकती इत्थे उन्हां दा गोला धंधा करना पऊगा। लो भाई आखे जे मेरे ते परचा हो गया परचा हुण दस तू कड़ा भाई गां मारती भी तेरे ते परचा हो जूगा वादू दा डराई जांदे आ परचा तो उन्हां दे होऊ जिन्हां ने ये गल कीती है तेरे ते कदा परचा होगा। तुसीं मैनूं हुण गल दस्सदे ना थोड़ा हल मैं करके दिंदा थोनू किसी धमके तों डरन दी लोड़ नहीं गी वो साले लगदे आ नाले सारा कुछ आप करके ते नाले ये धमकियां दिंदे आ आ गल हुण तुसीं मेरे ते छड्ड दिओ तुसीं राजी खुशिया दे घरे जाओ हुण मैं जाणा ते मेरा काम जाणे गरीबा दी मदद करना तो मेरा पेशा ही है। चलो ठीक है सरपंच साहब हुण तुसीं करना जिवें भी करना कोई गल नहीं भाई जे तुसी आ ही गए पुत्ता परवाह ना मन्नो छोटा काम है समझ लो हो गया। ठीक है चल कोई गल नहीं बेबे तू आराम ना करे जा तेनू चिंता करने की लोड़ नहीं तू तो ए समझ ला भी मेरा सारा कुछ मेरे कोल ही है तेरा कुछ नहीं जाता बस तुसी जाओ। ले कमाल हो नजायज़ जी धक्का करी जांदे अजकल लोग की बनू दुनियादारी का। चल कोई गल नहीं चरने कहिंदे हुंदे आ जिहदा कोई ना उहदा परमात्मा सच्चे पातशाह वाहिगुरू आपां वी इहनां दी मदद जरूर करनी आ इहनां नाल आपां धक्का नहीं होण दिंदे। चल ठीक है चन्नी ओ चन्नी आ जाओ बई जी। चन्नी हैगा भाई घरे? नहीं नहीं बई जी तां बाहर नहीं गया गे किवें कम सी बई कोई? कम ही है भाई तां ही तुहाडे कोले आयांगा बह जाओ। हां जी दस्सो ਉਹ ਕੁੜੀ ਦੀ ਤੁਸੀਂ ਜ਼ਮੀਨ ਕਿਉਂ ਨੱਪੀ ਹੈ ਰੀਤ ਦੀ?
ਅਸੀਂ ਜ਼ਮੀਨ ਨੱਪੀ ਹੈ ਹਾਂ ਹਾਂ ਅਸੀਂ ਤਾਂ ਬਈ ਮੁੱਲ ਲਈਏ ਜੀ ਜ਼ਮੀਨ ਨੱਪਣ ਵਾਲੀ ਤਾਂ ਗੱਲ ਹੀ ਨਹੀਂ ਚ ਕੋਈ ਨਾ ਤਾਂ ਛੋਟੇ ਘਰੇ ਉਹ ਕੰਮ ਕਾਰ ਕਰਦੀ ਹੈ ਤੇ ਨਾਲੇ ਤੁਸੀਂ ਧੋਖੇ ਨਾਲ ਤੋਂ ਸਾਈਨ ਕਰਾ ਲੇ ਇਹ ਛੋਟਾ ਮਾੜਾ ਕੰਮ ਆਗਾ ਕਿਹਨੇ ਸ਼ੱਕ ਪਤਾ ਬਾਈ ਤੁਹਾਨੂੰ ਕਿਹਨੇ ਕਹਿਤਾ ਇਹ ਗੱਲ ਉਹ ਸ਼ੱਕ ਵਾਲੀ ਗੱਲ ਨਹੀਂ ਜੇ ਆਪਾਂ ਅੱਜ ਜ਼ਮੀਨ ਵੇਚ ਦੇਾਂਗੇ ਮੁਰਕੇ ਵਾਲਾ ਕੋਈ ਆਉਂਦਾ ਨਹੀਂ ਹੁੰਦਾ ਉਹਨਾਂ ਨੇ ਐਸਾ ਕੋਈ ਕੰਮ ਨਹੀਂ ਕਰਿਆ ਸਾਰਾ ਕੁਝ ਤੁਸੀਂ 420 ਕਰੀ ਆ ਇਹ ਹਿਸਾਬ ਲਾ ਲਓ ਚਾਹੇ ਤਾਂ ਉਹਨਾਂ ਜ਼ਮੀਨ ਛੱਡ ਦਿਓ ਨਹੀਂ ਇਹ ਹਿਸਾਬ ਲਾ ਲੈ ਵਿੱਚੇ ਤੈਨੂੰ ਤੇ ਵਿੱਚੇ ਚੰਨੀ ਨੂੰ ਨਾ ਕਾਸਾ ਪਾ ਕੇ ਕਿਹੜੀ ਸੂਗਾ ਬਾਈ ਜੀ ਤੁਸੀਂ ਸੋਚ ਸਮਝ ਕੇ ਬੋਲੋ ਐ ਪਤਾ ਲੱਗਦਾ ਤੁਹਾਨੂੰ ਕੀ ਬੋਲੀ ਜਾਂਦੇ ਹੋਗੇ ਤੁਸੀਂ ਸਾਰਾ ਪਤਾ ਲੱਗਦਾ ਇਹ ਉਹ ਸਰਪੰਚ ਨਹੀਂਗਾ ਵੀ ਚੁੱਪ ਕਰ ਜਾਊਗਾ ਮੈਂ ਤਾਂ ਇੱਥੋਂ ਨਾ ਘੜੀਸ ਘੜੀਸ ਕੇ ਲੈ ਕੇ ਜਾਊਂਗਾ ਦੇਖ ਬਾਈ ਵੱਧ ਘੱਟ ਬੋਲਣ ਦੀ ਲੋੜ ਨਹੀਂ ਬਾਕੀ ਮੇਰਾ ਮੁੰਡਾ ਆ ਜਾਊਗਾ ਨਾ ਉਸੇ ਨਾਲ ਗੱਲ ਕਰ ਲਈ ਮੈਨੂੰ ਨਹੀਂ ਪਤਾ ਅਸੀਂ ਪੈਸੇ ਦੇ ਕੇ ਜ਼ਮੀਨ ਲਈ ਆ ਸਾਡਾ ਕੋਈ ਦਿਮਾਗ ਨਹੀਂ ਖਰਾਬ ਹੈਗਾ ਉਹ ਦਿਮਾਗ ਤਾਂ ਤੁਹਾਡਾ ਉੱਤੇ ਖਰਾਬ ਹੋ ਗਿਆ ਸੀ ਜਿੱਦੇ ਤੁਸੀਂ 400 ਗੱਲ ਸੋਚੀ ਆ 420 ਦਾ ਪਰਚਾ ਪਊਗਾ ਇਹ ਸਾਬ ਲਾ ਲਓ ਵੀ ਤੁਹਾਡੇ ਨਾਲ ਹੋਊਗਾ ਕੀ ਤੁਸੀਂ ਸੋਚਿਆ ਵੀ ਨਹੀਂ ਜ਼ਿੰਦਗੀ 'ਚ ਤੁਹਾਡੇ ਨਾਲ ਕੀ ਹੋਊਗਾ ਤੇ ਕੀ ਹੋਣਾਗਾ ਮੈਂ ਤੁਹਾਨੂੰ ਹਜੇ ਵੀ ਪਿੰਡ ਦਾ ਸਰਪੰਚ ਹੋਣ ਦੇ ਨਾਂ ਤੇ ਨਾ ਤੁਹਾਨੂੰ ਹਜੇ ਵੀ ਸਮਝਾਉਣਾਗਾ ਜੇ ਸਮਝ ਜਾਓ ਚੰਗੇ ਰਹੋਗੇ ਉਸ ਤੋਂ ਬਾਅਦ ਪਛਤਾਉਣ ਤੋਂ ਬਿਨਾਂ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ ਤੇ ਐਂ ਸਾਬ ਲਾ ਲਓ ਜੇਲ੍ਹ 'ਚ ਬੈਠੇ ਰਹੋਗੇ ਸਾਰੀ ਉਮਰ ਬਾਈ ਜੀ ਤੁਸੀਂ ਨਜਾਇਜ਼ ਸਾਡੇ ਨਾਲ ਧੱਕਾ ਕਰ ਰਹੇ ਹੋ ਇਹ ਗੱਲਾਂ ਕਹਿ ਕੇ ਕੋਈ ਗੱਲ ਨਹੀਂ ਹੈ ਜੀ ਮੇਰਾ ਮੁੰਡਾ ਆਊਗਾ ਚਾਹੇ ਤਾਂ ਮੈਂ ਭੇਜਦਾ ਉਹਨੂੰ ਚਾਹੇ ਤੁਸੀਂ ਉਹਨੂੰ ਬਾਹਰ ਮਿਲ ਲਿਓ ਐਵੇਂ ਸਾਡੇ ਨਾਲ ਵਾਧੂ ਘਾਟੂ ਗੱਲ ਕਰਨ ਦੀ ਲੋੜ ਨਹੀਂ ਹੈਗੀ ਉਹ ਵਾਧੂ ਘਾਟੂ ਤਾਂ ਮੈਂ ਆਪ ਹੀ ਨਹੀਂ ਕਰਦਾ ਕਿਸੇ ਨੇ ਗੱਲ ਤੇ ਨਾ ਹੀ ਮੈਨੂੰ ਕਰਨ ਦੀ ਲੋੜ ਆ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਦੱਸਦੀ ਹਜੇ ਵੀ ਤੁਸੀਂ ਬਾਹਲੇ ਵਧੀਆ ਰਹੋਗੇ ਨਹੀਂ ਪਾਤਾ ਵਿੱਚੇ ਤੇਰੇ ਦੇ ਪਊਗਾ ਬਾਈ ਜੀ ਬਸ ਬਹੁਤ ਸੁਣ ਲਿਆ ਚਾਹ ਪਾਣੀ ਪੀਣਾ ਤਾਂ ਦੱਸੋ ਨਹੀਂ ਮੁੰਡੇ ਨੂੰ ਫੋਨ ਕਰ ਦਿੰਨੀ ਆ ਉਹਦੇ ਨਾਲ ਗੱਲ ਕਰ ਲਿਓ ਕੋਈ ਨਹੀਂ ਜੇ ਚਾਹ ਪਾਣੀ ਮੈਂ ਛੋਟੇ ਘਰੇ ਪੀਣ ਲੱਗ ਗਿਆ ਨਾ ਛੋਟਾ ਐ ਨਹੀਂ ਪਤਾ ਵੀ ਮੈਥੋਂ ਵੀ ਕੀ ਕਰਾ ਲਓਗੇ ਅੱਗੇ ਉਹਨਾਂ ਤੋਂ ਕਰਾ ਲਿਆ ਤੁਸੀਂ ਰਹਿਣ ਦੇ ਛੋਟੀ ਚਾਹ ਨਾਲ ਤਾਂ ਮੈਂ ਇੰਨੀ ਚੰਗਾਗਾ ਪਰ ਇੱਕ ਗੱਲ ਤੁਹਾਨੂੰ ਮੈਂ ਜ਼ਰੂਰ ਦੱਸ ਦੇਣਾ ਮੁੰਡੇ ਨੇ ਸਮਝਾ ਦੀ ਫਿਰ ਤਾਂ ਇੱਥੇ ਨਿਬੜ ਜਾਊਗਾ ਜੇ ਤੁਸੀਂ ਕਹੋਗੇ ਜ਼ਮੀਨ ਸਾਨੂੰ ਸਾਡੀ ਨਾ ਹੋਵੇ ਸਾਡੀ ਬਣਗੀ ਇਹ ਆਏ ਨਹੀਂ ਬਣਦੀ ਹੁੰਦੀ ਇਹ ਪੈਸੇ ਦੇ ਕੇ ਬਣਦੀ ਹੁੰਦੀ ਹੈ ਇਹ ਹੁਣ ਤੁਸੀਂ ਸੋਚਣਾਗਾ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ ਤੇ ਉਸ ਤੋਂ ਬਾਅਦ ਨਹੀਂ ਫਿਰ ਮੈਂ ਤਾਂ ਆਪਣੀ ਸਕੀਮ ਆਪ ਲਾਈ ਲੈਣੀ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ ਚਲ ਠੀਕ ਆ ਬਾਈ ਸਾਡਾ ਕੋਈ ਦਿਮਾਗ ਨਹੀਂ ਖਰਾਬ ਹੈਗਾ ਵੀ ਅਸੀਂ ਲੋਕਾਂ ਦੀ ਜ਼ਮੀਨਾਂ ਨੱਪਦੇ ਫਿਰਦੇ ਆਗੇ ਉਹ ਕੋਈ ਗੱਲ ਨਹੀਂ ਭਾਈ ਹਾਂ ਟਾਈਮ ਦੱਸੂਗਾ ਚਾਹੇ ਮੌਕਾ ਦੱਸੂਗਾ ਚਲ ਠੀਕ ਹੈ ਆ ਗਿਆ ਮੂੰਹ ਚੱਕ ਕੇ ਜ਼ਮੀਨ ਐ ਦੱਪੀ ਐ ਫਲਾਣਾ ਧਿਕੜਾ ਕਰਦੀਆਂ ਮੁੰਡੇ ਨਾਲ ਗੱਲ ਵੀ ਐ ਬੋਲ ਕੇ ਗਿਆਗਾ ਕੋਈ ਨਾ ਉਹ ਵੀ ਕੀ ਯਾਦ ਰੱਖੇਗਾ ਵੇ ਕੰਜਰਾ ਆ ਪੈ ਸੁੱਤਾ ਵੇ ਚੰਨੀ ਖੜਾ ਹੋ ਓਹੋ ਉਹ ਡਰਾਈ ਤਾਂ ਮੈਂ ਗੱਲ ਸੁਣ ਉੱਠ ਖੜ ਹਾਂ ਕੀ ਹੋ ਗਿਆ ਵੇ ਸਰਪੰਚ ਆਇਆ ਸੀ ਹਜੇ ਵੀ ਉਹ ਕਹਿੰਦਾ ਮੇਰੇ ਨਾਲ ਕੋਈ ਗੱਲ ਦੀ ਸੈਟਿੰਗ ਕਰ ਲਓ ਮੈਂ ਤੁਹਾਡੇ ਤੇ ਪਰਚਾ ਨਹੀਂ ਪੈਣ ਦਿੰਦਾ ਜੇ ਬੋ ਮੈਨੂੰ ਤਾਂ ਨੇਰਾ ਧਮਕੀਆਂ ਦੇ ਕੇ ਗਿਆ ਵੀ ਮੈਂ ਕੀ ਕਰਾਂ ਦੱਸ ਉਹ 4 ਰੁਪਏ ਮੰਗਦਾ ਹੋਊਗਾ ਮੰਗਦਾ ਕੀ ਮੈਨੂੰ ਨਹੀਂ ਪਤਾ ਹੈਗਾ ਉਹ ਕਹਿੰਦਾ ਕੀ ਕੀਤਾ 420 ਦੇ ਪਰਚੇ ਸੋਨੂੰ ਮੈਂ ਫਸਾਉਂਗਾ ਵਿੱਚੇ ਤੈਨੂੰ ਕਾਹਦਾ ਪਰਚਾ ਕਰੂਗਾ ਕੀ ਗੱਲ ਆ ਜ਼ਮੀਨ ਜ਼ਮੀਨ ਪਿੱਛੇ ਉਹ ਜ਼ਮੀਨ ਕਿਵੇਂ ਕਰੂਗਾ 420 ਦੇ ਕਿਵੇਂ ਕਰੂਗਾ ਓਰੀਜਨਲ ਕੰਮ ਹੋਇਆ ਹੋਇਆ ਮੈਨੂੰ ਨਹੀਂ ਪਤਾ ਜਿਵੇਂ ਮਰਜ਼ੀ ਗੱਲ ਕਰ ਉਹਦੇ ਨਾਲ ਠੀਕ ਹੈ ਸਰਪੰਚ ਨਾਲ ਉਹ ਸਰਪੰਚ ਨਾਲ ਤੇ ਕੀ ਗੱਲ ਕਰਨੀ ਆ ਉਹਨੂੰ ਕਿਹਾ ਤੈਗਾ ਤੈਨੂੰ ਪੁੱਛਦਾ ਸੀ ਵੀ ਕਿੱਥੇ ਆ ਉਹ ਫਿਰ ਤੂੰ ਕੀ ਹਜੇ ਤੂੰ ਗੱਲਾਂ ਲਗਾਉਣੀ ਹੈਗੀ ਮੈਨੂੰ ਪਤਾ 420 ਚ ਕਹਿੰਦਾ ਤੁਸੀਂ ਉਹਨਾਂ ਦੀ ਜ਼ਮੀਨ ਲਈ ਆ ਮੈਂ ਉਹਨੂੰ ਕਿਹਾ ਵੀ ਇਸ ਤਾਂ ਪੈਸੇ ਦਿੱਤੇ ਹੈਗੇ ਮੰਨਿਆ ਨਹੀਂ ਕਹਿੰਦਾ ਮੈਨੂੰ ਪਤਾ ਥੋੜੇ ਚੱਜਾਂ ਦਾ ਕੀ ਕਰਦੇ ਫਿਰਦੇ ਹੋ ਉਹ ਮੈਨੂੰ ਹੀ ਕਰਨਾ ਪਊ ਲੱਗਦਾ ਕੀ ਕਰਨਾ ਪਊ ਟਪਕਾਉਣਾ ਪਊ ਨਾ ਦੇ ਤੂੰ ਆ ਰੋਟੀ ਖਾਣ ਜੋਗੇ ਰਹਿਣ ਦੇਵੇ ਮੈਨੂੰ ਬੜੇ ਪਰ ਰੋਲੇਗਾ ਮੇਰਾ ਤੂੰ ਦੇਖ ਰਾ ਕੰਜਰ ਮਾਂ ਆ ਕੁੜਾ ਉਹ ਨਹੀਂ ਲੈਤਾ ਮੈਨੂੰ ਨਹੀਂ ਇਹ ਗੱਲਾਂ ਤੇਰੀਆਂ ਚੰਗੀਆਂ ਲੱਗਦੀਆਂ ਹੈਗੀਆਂ ਵੀ ਅੱਧੀ ਖਾ ਲਾਂਗੇ ਆ ਕੰਜਰ ਖਾਨੇ ਕਰਨ ਨੂੰ ਰਹਿਣ ਦੇ ਕੰਜਰਾ ਮਾਂ ਉਹਨੂੰ ਸਮਝਾਇਆ ਤਾਂ ਹੈਗਾ ਸੀ ਵੀ ਨਾ ਜਾਈ ਕਿਸੇ ਕੋਲ ਉਹਦੀ ਇੰਨੀ ਹਿੰਮਤ ਵੀ ਸਰਪੰਚ ਕੋਲ ਵਗ ਗਈ ਮੇਰੀ ਗੱਲ ਸੁਣ ਲੈ ਦੁਆਰਾ ਥਾਣੇ ਵੀ ਜਾਊਗੀ ਤੂੰ ਅੰਦਰ ਖਾਤੇ ਜਾ ਕੇ ਚੁੱਪ ਕਰਕੇ ਉਹਦੇ ਨਾਲ ਗੱਲ ਕਰ ਲੈ ਸਰਪੰਚ ਨਾਲ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ ਜਾ ਕੇ ਉਹਨਾਂ ਦੇ ਘਰੇ ਰੌਲਾ ਪੈਗਾ ਬੁੜੀ ਮਾਨੀ ਰਹਿ ਗਈ ਆ ਹੋਰ ਪੰਗਾ ਪੈ ਜਾਊਗਾ ਕੋਈ ਸਰਪੰਚ ਨੂੰ ਕੀ ਕਰਨਾ ਮੈਂ ਸਿੱਧੇ ਉਹਨਾਂ ਕੋਲ ਜਾਣਾ ਗੱਲ ਤਾਂ ਉਹਨਾਂ ਦੀ ਹੈ ਵੇ ਇੱਥੇ ਨਹੀਂ ਗੱਲ ਹੈ ਗੱਲ ਤਾਂ ਹੁਣ ਤਾਂ ਬੜਾਈ ਆ ਰਹੀ ਉਹ ਸਰਪੰਚ ਦੇ ਵਿੱਚੋਂ 4 ਰੁਪਏ ਖਾਣ ਨੂੰ ਫਿਰਦਾ ਉਹਨਾਂ ਨੂੰ ਕਹਿਤਾ ਨਾ ਵੀ ਪੈਸੇ ਲੈਣੇ 4 ਉਹਨਾਂ ਨੂੰ ਵੀ ਕਾਣ ਪੀਣਾ ਹੈ ਤਾਈਓ ਕਹਿੰਦਾ ਸੀ ਉਹ ਨਹੀਂ ਤਾਂ ਮੇਰੇ ਨਾਲ ਸੈਟਿੰਗ ਕਰ ਲਓ ਕੋਈ ਪਤਾ ਨਹੀਂ ਕੀ ਕਹਿੰਦਾ ਸੀ 4 ਗੱਲਾਂ ਇੱਧਰ ਉੱਧਰ ਜਿਹਾ ਮਾਰਦਾ ਸੀ ਤੂੰ ਗੱਲ ਕਰ ਲੈ ਜਾ ਕੇ ਸਰਪੰਚ ਨਾਲ ਸਰਪੰਚ ਨੂੰ ਜੇ ਕਹਿੰਦਾ ਲੱਗ ਜਾ ਇੱਕ ਵਾਰੀ ਗੱਲ ਤੇ ਰੇਤਾ ਪੈ ਜਾਊਗਾ ਉਹ ਮਾਂ ਤੈਨੂੰ ਪਤਾ ਨਹੀਂ ਉਹ 420 ਖੇਡਦਾ ਉਹ ਜਾਲ ਸਿੱਟਿਆ ਉਹਨੇ ਜਾਲ ਸਿੱਟੇ ਜਾਣ ਕੇ ਵੀ ਇਹ ਕਹਿਣਗੇ ਵੀ ਮੇਰੇ ਤੋਂ ਪੈਸੇ ਲੈ ਲਿਆ ਵੀ ਹੁਣ ਪਤਾ ਲੱਗ ਜੂ ਵੀ ਹਾਂ ਕਿ ਨਹੀਂ ਜਦੋਂ ਕੋਲ ਬਾਗ ਗਈ ਫਿਰ ਤਾਂ ਆਪਾਂ ਕਾਣੇ ਵੱਜਾਂਗੇ ਆ ਰੱਖ ਦੇ ਅੱਗ ਲਾਉਣਾ ਤੂੰ ਟੈਨਸ਼ਨ ਨਾ ਲੈ ਮੈਨੂੰ ਤਾਂ ਕੋਈ ਨਹੀਂ ਰੱਬਾ ਬਈ ਲੈ ਲਿਆ ਨਹੀਂ ਮਾਰਤਾ ਉਹਨਾਂ ਨੂੰ ਵੀ ਮੇਰੇ ਮਾਰ ਜਾ ਪਹਿਲਾਂ ਡਰਾ ਕੇ ਗੱਲ ਹੀ ਨਹੀਂ ਸੁਣਦਾ ਕਿਸੇ ਦੀ ਇਹ ਬੇਬੇ ਮੰਮੀ ਸਰਪੰਚ ਆਏ ਅੱਛਾ ਆਏ ਹੋ ਠੀਕ ਹੈ ਬੇਬੇ ਹਾਂ ਸਤਿ ਸ਼੍ਰੀ ਅਕਾਲ ਅੰਕਲ ਜੀ ਬਾਈ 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 ਹੋ ਠੀਕ ਹੈ ਠੀਕ ਹੈ ਦੇਖ ਬੇਬੇ
ਸੋਡਾ ਕੰਮ ਮੈਂ ਕਰਤਾ ਹੁਣ। ਅੱਛਾ ਸੋਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਜਿਹੜਾ ਮੈਂ ਕੰਮ ਸੋਚਿਆ ਸੀ ਕਰਤਾ, ਮੈਂ ਤਾਂ ਆਦਾ ਜਾਲ ਵਸਾਉਣਾ ਸੀਗਾ ਤੇ ਵਸਾਤਾ। ਇੱਕ ਗੱਲ ਦਾ ਧਿਆਨ ਰੱਖਿਓ, ਹੁਣ ਭੜਕਿਆ ਭੜਕਿਆ ਨਾ ਛੋਡੇ ਕੋਲ ਇੱਕ ਵਾਰੀ ਜ਼ਰੂਰ ਆਓ, ਸੋਨੂੰ ਡਰਨ ਦੀ ਲੋੜ ਨਹੀਂ। ਠੀਕ ਹੈ ਠੀਕ ਹੈ ਅੰਕਲ ਜੀ, ਠੀਕ ਹੈ ਨਾ। ਬਸ ਤੁਸੀਂ ਮੈਨੂੰ ਕਿਹਾ ਦੱਸ ਦਿਓ ਜਦੋਂ ਛੋਡੇ ਕੋਲ ਆ ਗਿਆ, ਆਊ ਜ਼ਰੂਰ, ਮੈਨੂੰ ਪੱਕਾ ਪਤਾ ਲੱਗ ਗਿਆ। ਉਦੋਂ ਬਾਅਦ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਛੋਡੀ ਜ਼ਮੀਨ ਆ ਸੋਨੂੰ ਮਿਲ ਗਈ, ਬਸ ਸਮਝ ਲਓ। ਠੀਕ ਹੈ ਜੀ, ਠੀਕ ਹੈ, ਪੱਕੇ ਕੋਕੇ ਲਾਤੇ ਮੈਂ। ਹਰੇਕ ਕਿਸੇ ਨੂੰ ਮਾਰਦੇ, ਮਾਰਦਾ ਮੂਰਦਾ ਨੀਗਾ, ਜੇ ਆਇਆ ਵੀ ਵੱਧ ਤੋਂ ਵੱਧ ਤੁਹਾਨੂੰ ਧਮਕੀ ਦੇ ਕੇ ਜਾਊ, ਹੋਰ ਕੀ ਕਰਕੇ ਜਾਊਗਾ, ਤੁਸੀਂ ਐਂ ਕਰਤਾ ਪਾਓ ਕਰਤਾ, ਬਸ ਹੋਰ ਉਹਦੀਆਂ ਗੱਲਾਂ ਕੀ ਹੋਣੀਆਂ, ਸੋਨੂੰ ਕੋਈ ਡਰਨ ਦੀ ਲੋੜ ਨਹੀਂ, ਬਸ ਉਹ ਤੋਂ ਬਾਅਦ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਠੀਕ ਹੈ ਬੇਬੇ, ਠੀਕ ਹੈ, ਚਲ ਜੇ ਕੋਈ ਹੋਰ ਗੱਲਬਾਤ ਹੋਈ ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਨੂੰ ਆ ਕੇ ਬਾਹਰ ਖੜਕਾ ਦਿਓ, ਸਰਪੰਚ ਤੁਹਾਡੇ ਨਾਲ ਹੈ। ਠੀਕ ਹੈ ਅੰਕਲ ਜੀ, ਠੀਕ ਹੈ। ਮੇਰਾ ਕੰਮ ਰਹਿ ਗਿਆ, ਤੁਹਾਡਾ ਕੰਮ ਤਾਂ ਹੁਣ ਖਤਮ ਹੈ। ਤੂੰ ਬਸ ਚੁੱਪ ਕਰਕੇ ਬਹਿ ਜਾ, ਦੇਖੀ ਜਾਊਗਾ ਜਿਹੜਾ ਕੁਛ ਹੋਊਗਾ। ਬਸ ਕੋਈ ਗੱਲ ਨੀ ਪੁੱਤ, ਜੇ ਕੋਈ ਗੱਲਬਾਤ ਹੋਈ ਮੈਨੂੰ ਜਦੋਂ ਮਰਜ਼ੀ ਦੱਸ ਦਿਓ। ਠੀਕ ਹੈ ਠੀਕ ਹੈ ਅੰਕਲ ਜੀ, ਠੀਕ ਹੈ ਮੈਂ ਚੱਲਦਾ ਫਿਰ ਹੁਣ। ਹਾਂਜੀ ਇਹ ਨੰਬਰ ਤੁਹਾਡਾ ਹੈਗਾ ਹੀ ਹੈ, ਮੇਰਾ ਨੰਬਰ ਹੈਗਾ ਨਾ। ਬਸ ਠੀਕ ਹੈ, ਬੜੀਏ ਤੈਨੂੰ ਇੱਕ ਵਾਰੀ ਸਮਝਾਇਆ ਸੀ ਵੀ ਤੁਸੀਂ ਕਿਸੇ ਕੋਲ ਨੀ ਜਾਣਾ ਤੇ ਉਹਦੀ ਕੁੜੀ ਨੂੰ ਕੰਮ ਤੇ ਭੇਜਣਾ, ਤੇਰੀ ਇੰਨੀ ਹਿੰਮਤ ਵੀ ਤੂੰ ਸਰਪੰਚ ਕੋਲ ਗਈ। ਨਹੀਂ ਜਾਂਦੇ ਹੁਣ ਅਸੀਂ ਕਿਸੇ ਕੋਲੇ ਨੀ ਜਾਂਦੇ, ਨਾ ਮੈਂ ਜਾਵਾਂ ਨਾ ਮੇਰੀ ਧੀ ਜਾਵੇ। ਕਿਉਂ ਨਾ ਜਾਵੇ, ਕਿਉਂ ਨਾ ਜਾਈਏ ਆਪਾਂ, ਆਪਾਂ ਤਾਂ ਡਰਦੇ ਆ। ਇਹਨੇ ਲੱਗਦਾ ਗੋਲੀ ਖਾਣੀ ਆ ਮੈਥੋਂ। ਬੇਬੇ ਤੈਨੂੰ ਲਾਸਟ ਵਾਰਨਿੰਗ ਦਿੰਦਾ, ਇਹਨੂੰ ਸਮਝਾ ਲਾ ਕੁੜੀ ਨੂੰ, ਚੁੱਪ ਕਰ ਜਾ ਤੂੰ। ਬੇਬੇ ਐ ਚੁੱਪ ਕਰਕੇ ਕਿਵੇਂ ਟਾਈਮ ਪਾਸ ਹੋਊਗਾ ਆਪਣਾ, ਐ ਤੇ ਬੇਬੇ ਦੇਖ ਲਾ। ਨਾ ਜੀ ਨਾ ਨਾ ਨਾ, ਕੁਛ ਨੀ ਬੋਲਦੀ ਬੇਬੇ, ਚੁੱਪ ਕਰ ਜਾ ਤੂੰ, ਤੈਨੂੰ ਮੈਂ ਕਿਹਾ ਚੁੱਪ ਕਰ ਜਾ। ਅਸੀਂ ਤਾਂ ਕਿਤੇ ਨੀ ਜਾਂਦੇ ਹੈਗੇ, ਨਾ ਮੈਂ ਜਾਵਾਂ ਨਾ ਮੈਂ ਕੁੜੀ ਨੂੰ ਜਾਣਦੇ, ਤੁਸੀਂ ਜਾਓ ਇੱਥੋਂ। ਬੇਬੇ ਉਹ ਮੈਂ ਤਾਂ ਵਗ ਜੂੰਗਾ, ਬਸ ਮੈਂ ਤਾਂ ਤੈਨੂੰ ਸੁਨੇਹਾ ਹੀ ਲਾਉਣ ਆਇਆ ਸੀ, ਬਸ ਇਦੂ ਬਾਅਦ ਨਾ ਜੇ ਵਗ ਗਈ ਨਾ ਪੋਪੜੀ ਚ ਕੋਲੀ ਕੱਢ ਦੂੰ ਤੇਰੇ। ਉਹ ਸਮਝ ਲਾ ਕੁੜੀ, ਇਹ ਤੁਸੀਂ ਜਿਹੜੀ ਤੂੰ ਪੜ੍ਹਾਈ ਜੀ ਕੀਤੀ ਨਾ ਉਹ ਤੇਰੀ ਵਿੱਚ ਹੀ ਰੋਲ ਦੂ, ਉਹ ਕਿਹੜੇ ਤੂੰ ਬਾਹਰਲੇ ਦੇਸ਼ ਜਾਣ ਦੀ ਗੱਲ ਕਰਦੀ ਨਾ, ਉਹ ਚੋਰੀ ਦਾ ਪਰਚਾ ਪਵਾ ਦੂ ਤੇਰੇ ਤੇ, ਉਹ ਤੇਰਾ ਬਾਹਰਲਾ ਦੇਸ਼ ਵਿੱਚ ਹੀ ਰਹਿ ਜੂਗਾ। ਨਾ ਨਾ ਪੁੱਤ, ਇਹੋ ਜਿਹਾ ਕੁਛ ਨਾ ਕਰੀ। ਬੇਬੇ ਤੂੰ ਸਿਆਣੀ ਲੱਗਦੀ, ਸਮਝਾ ਲਈ ਇਹਨੂੰ। ਚੰਗਾ ਹੁਣ ਜਾਣਾ ਮੈਂ, ਦੁਬਾਰੇ ਮੈਨੂੰ ਲੋੜ ਨਾ ਪਵੇ ਆਉਣ ਦੀ। ਸਰਪੰਚ ਨੂੰ ਫੋਨ ਲਾਉਣੀ। ਲੈ ਬੇਬੇ ਚੱਕ ਲੈ, ਕਰ ਗੱਲ। ਹੈਲੋ, ਹਾਂ ਸਰਪੰਚ ਸਾਹਿਬ, ਚੰਨੀ ਆਇਆ ਸੀ ਸਾਨੂੰ ਬਹੁਤ ਧਮਕੀਆਂ ਦੇ ਕੇ ਗਿਆ। ਹਾਂ ਬਹੁਤ ਕੁਛ ਬੋਲਿਆ, ਹੱਥ ਬੰਨ ਕੇ ਖੇੜਾ ਛੁੜਾਇਆ, ਮਸਾਂ ਹੀ ਗਿਆ ਘਰੋਂ, ਮਾਰਨ ਪੈਂਦਾ ਸੀ। ਠੀਕ ਹੈ, ਕੀ ਕਹਿੰਦਾ ਬੇਬੇ? ਕਹਿੰਦਾ ਕੋਈ ਨੀ ਮੈਂ ਗੱਲ ਕਰਦਾ। ਬੇਬੇ ਸਰਪੰਚ ਵੀ ਆ ਕੇ ਕੀ ਕਰੂਗਾ? ਕੁਛ ਤਾਂ ਕਰੂਗਾ ਹੀ ਪੁੱਤ, ਜੇ ਕੁਛ ਕਰਨਾ ਹੁੰਦਾ ਨਾ ਉਹ ਇੱਥੇ ਟਿੰਡਾ 'ਚ ਆਉਂਦਾ ਹੀ ਨਹੀਂ ਸੀਗਾ। ਕੋਈ ਨਹੀਂ, ਹੁਣ ਆ ਜਾਣਗੇ, ਹੁਣ ਦੱਸਾਂਗੇ ਸਾਰੀ ਗੱਲ। ਸਰਪੰਚ ਆ ਜਾ ਪੁੱਤ, ਆ ਜਾ। ਹੋਰ ਠੀਕ ਹੈ ਬੇਬੇ? ਠੀਕ ਆ ਪੁੱਤ, ਉਹ ਆਇਆ ਸੀਗਾ ਚੰਨੀ। ਆ ਗਿਆ ਸੀਗਾ? ਹਾਂ ਧਮਕੀਆਂ ਦੇ ਕੇ ਗਿਆ ਬਹੁਤ,
ਨਾਲੇ ਕੋਲੇ ਪਿਸਤੌਲ ਸੀਗਾ। ਪਿਸਤੌਲ ਸੀਗਾ? ਹਾਂ। ਇਹ ਤਾਂ ਹਿੱਦੂ ਵੀ ਵਧੀਆ ਗੱਲ ਬਣ ਗਈ। ਹਿੱਦੂ ਵੀ ਵਧੀਆ? ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਨੇ ਸਰਪੰਚ ਸਾਹਿਬ, ਜੇ ਸਾਡੇ ਮਾਵਾਂ ਧੀਆਂ ਚ ਇੱਕ ਨੂੰ ਮਾਰ ਦਿੰਦਾ ਫੇਰ ਭਲਾ ਕੀ ਬਣਦਾ? ਓਏ ਐ ਕਿਵੇਂ ਮਾਰ ਦਿੰਦਾ ਭਾਈ, ਉਹਨੂੰ ਕੀ ਪਤਾ ਤੇ ਨਾਲੇ ਸੋਨੂੰ ਕੀ ਪਤਾ, ਉਹ ਝਾੜ ਕੇ ਦੇਖ ਹੁੰਦੇ ਜਾਂ ਖੁੰਝੇ ਚ ਕੀ ਆ, ਇੱਥੇ ਤਾਂ ਪ੍ਰਿੰਡਾਂ ਦਾ ਚੱਤਿਆ ਲੱਗਿਆ ਹੋਣਾ, ਹੋਰ ਤੇ ਤਾਂ ਕੁਝ ਨਹੀਂ। ਭਾਈ ਨੀਗਾ ਮਾਰੋ, ਉਹ ਦੇਖ ਤੂੰ ਨੀਗਾ ਮਾਰ ਕੇ ਦੇਖ। ਹਾਂ ਬੇਬੇ ਬੱਲਬ ਕਿਨੇ ਲਵਾਤਾ? ਇਹ ਬੱਲਬ ਨਹੀਂ ਲਵਾਇਆ ਭਾਈ, ਇਹ ਕੈਮਰੀ ਇਹ ਜਾ, ਮੈਂ ਕੈਮਰਾ ਲਾ ਕੇ ਗਿਆ ਸੀ, ਮੈਂ ਕਿਹਾ ਕੋਈ ਨਾ ਕੋਈ ਗਲਤੀ ਜ਼ਰੂਰ ਕਰੂਗਾ ਤੇ ਉਹਦੇ ਗਲਤੀ ਦਾ ਮੈਂ ਫਾਇਦਾ ਉਠਾਉਂਗਾ। ਹੁਣ ਤੁਹਾਡੇ ਕੋਲੇ ਆਇਆ ਸੀ, ਉਹ ਤਾਂ ਬੜਾ ਸਕੂਤਾ ਫਸ ਗਿਆ, ਤੁਸੀਂ ਦੇਖੇ ਚੱਲਿਓ ਹੁਣ ਉਹਦੇ ਨਾਲ ਹੁੰਦਾ ਕੀ ਹੈ, ਉਹਦੇ ਤਾਂ ਪ੍ਰੇਸ਼ਤੇ ਦਾ ਵੀ ਨਹੀਂ ਯਾਦ ਵੀ ਐ ਆ ਜਾ ਕੁਛ ਹੋ ਜਾਊਗਾ। ਅੰਕਲ ਜੀ ਤੁਸੀਂ ਇਹ ਕਿਹੜੇ ਵੇਲੇ ਕੰਮ ਕੀਤਾ? ਬਸ ਭਾਈ ਕਦੋਂ ਮਰਜ਼ੀ ਕਰਤਾ, ਮੈਨੂੰ ਪਤਾ ਸੀਗਾ ਵੀ ਐ ਉਹ ਲੋਟ ਹੀ ਨਹੀਂ ਆਉਂਦਾ, ਜੇ ਉਹ ਹੁਸ਼ਿਆਰ ਆ ਨਾ ਹੋਰ ਵੀ ਹੁਸ਼ਿਆਰ ਹੋ ਸਕਦੇ ਆ। ਇਹ ਸਬੂਤ ਬਣ ਗਿਆ ਹੁਣ ਆਪਣੇ ਕੋਲ? ਹਾਂਜੀ ਸਾਰਾ ਬੋਲ ਜਿਵੇਂ ਜਿਵੇਂ ਕਿਹਾ ਨਾ, ਇਹ ਤਾਂ ਪੂਰਾ ਸਬੂਤ ਬਣ ਗਿਆ। ਹੁਣ ਤਾਂ ਆਪਣੀ ਜ਼ਮੀਨ ਵੀ ਮਿਲ ਜੂ, ਜਿਹੜੇ ਝੁੱਠੇ ਪਰਚੇ ਆਪਣੇ ਤੇ ਪਵਾਉਂਦਾ ਸੀ ਨਾ ਉਸੇ ਤੇ ਪੈਣਗੇ। ਹੁਣ ਨਾ ਤੂੰ ਕਿਸੇ ਗੱਲ ਦੀ ਵੀ ਫਿਕਰ ਕਰ, ਉਹ ਤਾਂ ਨਿਕਲ ਨਹੀਂ ਸਕਦਾ ਕਿਸੇ ਹਿਸਾਬ ਨਾਲ, ਉਹ ਤਾਂ ਫੋਟੋ ਬਣ ਗਈ। ਠੀਕ ਹੈ ਜੀ, ਸਹੀ ਗੱਲ ਅੰਕਲ ਜੀ, ਚਲੋ ਮੈਂ ਚਾਹ ਲੈ ਕੇ ਆਵਾਂ। ਬਣਾ ਚਾਹ ਨੂੰ ਤਾਂ ਭਾਈ ਤੁਸੀਂ ਰਹਿਣ ਦਿਓ, ਚਾਹ ਤਾਂ ਪਰ ਰੋਜ਼ ਹੀ ਪੀਨੇ ਆ, ਹੁਣ ਆਪਾਂ ਚੱਲਦੇ ਠਾਣੇ, ਹੁਣ ਆਪਣੇ ਕੋਲ ਸਾਰਾ ਕੁਝ ਹੈਗਾਗਾ। ਠੀਕ ਹੈ? ਚਲੋ ਠੀਕ ਹੈ ਅੰਕਲ ਜੀ, ਚਲੋ ਫਿਰ ਆ ਕੇ ਚਾਹ ਪੀਨੇ ਆਪਾਂ। ਠੀਕ ਹੈ ਜੀ, ਚਲੋ ਆ ਜਾਓ। ਆ ਜਾਓ ਭਾਈ ਆ ਜਾਓ। ਚੰਨੀ ਚੁੰਨੀ ਫਰੋਡ ਕਰਦਾ ਫਿਰਦਾ ਲੋਕਾਂ ਨਾਲ। ਜਿੱਠ ਦਾ ਬੰਦਾ ਗਾ, ਬਦਮਾਸ਼ੀਆਂ ਵੱਡੀਆਂ ਵੱਡੀਆਂ ਕਰਦਾ, ਤੇਰੀ ਬੈਲੀ ਬਣਦਾ ਲਿਆ, ਉਹਦਾ ਕੱਢਣਾ ਪਹਿਲ ਪੁਣਾ ਉਹਦਾ। ਉਹ ਸਰਪੰਚਾ ਬਦਮਾਸ਼ੀਆਂ ਕੱਦ ਨਾਲ ਨਹੀਂ ਜਿਗਰੇ ਨਾਲ ਹੁੰਦੀਆਂ, ਉਹ ਤੇਰੇ ਵਰਗੇ ਨਾ ਸਰਪੰਚ ਮੇਰੀ ਜੇਲ੍ਹ ਚ ਫਿਰਦੇ ਆ। ਉਹ ਸਰਪੰਚ ਹੋ ਹੀ ਹੁੰਦੇ ਆ ਜਿਹੜੇ ਜੇਲ੍ਹ ਚ ਪੈਂਦੇ ਆ, ਤੂੰ ਤਾਂ ਮੈਨੂੰ ਗੀਜੇ ਚ ਵੀ ਨਹੀਂ ਪਾ ਸਕਦਾ, ਇੱਧਰ ਰਾਤ ਨੂੰ ਮੈਂ ਦੱਸਦਾ। ਉਹ ਤੇਰੇ ਬਾਰੇ ਭਾਸ਼ਣ ਜੇ ਨਹੀਂ ਸੁਣਦਾ, ਕੰਮ ਦੱਸ ਕੀ ਲੈਣਾ ਆ? ਇਹ ਮੈਂ ਹੀ ਨਹੀਂ ਦੱਸਦਾ, ਥਾਣੇਦਾਰ ਹੀ ਦੱਸੂਗਾ, ਦੱਸੋ ਸਾਹਿਬ ਜੀ ਇਹਨਾਂ ਨੂੰ ਪਤਾ ਲੱਗੇ। ਮੇਰੀ ਗੱਲ ਸੁਣੋ ਪਾਵੇ ਜੀ, ਬਹੁਤ ਹੋ ਗਈ ਤਰੀਕ ਰੇ ਨੀਂਦ, ਤੇਰੇ ਤੇ ਇਰਾਦਾ ਕਰ ਦਿੰਦਾ ਪਰਚਾ ਬਣਦਾਗਾ, ਚੱਲ ਹੁਣ ਜੇਲ੍ਹ ਚ ਨੀਂਦ ਪੂਰੀ ਕਰਨੀ ਜਿਹੜੀ ਦੀ ਕਰਨੀ ਹੋਈ। ਲੱਗਦਾ ਠਾਣੇਦਾਰਾ ਤੈਨੂੰ ਵਰਦੀ ਆਪਦੀ ਪਿਆਰੀ ਨਹੀਂ, ਕੀ ਸਬੂਤ ਆ ਤੇਰੇ ਕੋਲ, ਮੈਂ ਕਿਹਦਾ ਕਤਲ ਕੀਤਾ? ਤੈਨੂੰ ਸਬੂਤ ਹੀ ਚਾਹੀਦੇ ਨਾ, ਤੈਨੂੰ ਸਬੂਤ ਦਿੰਦੇ ਆ। ਆ ਜਾ ਆ ਜਾ ਆ ਉਰੇ ਦੇਖ, ਆ ਜਾ ਆ ਜਾ, ਤੈਨੂੰ ਸਬੂਤ ਹੀ ਚਾਹੀਦਾ। ਆ ਦੇਖ ਆ ਕੀ ਕਰੀ ਜਾਂਦਾ ਤੂੰ, ਆ ਦੇਖ ਤੇਰੇ ਕਾਰਨਾਮੇ ਸਾਡੇ ਦੇ ਵਿੱਚ ਹੈ। ਉਹ ਇਹਦਾ ਕੀ ਹੈ, ਇਹਦਾ ਕੰਪਿਊਟਰ ਨਾਲ ਕੋਈ ਵੀ ਤਿਆਰ ਕਰ ਸਕਦਾ। ਆਹੋ ਆਈ ਕੰਪਿਊਟਰ ਨਾਲ ਤਿਆਰ ਹੋ ਜੂ, ਕੱਲ ਨੂੰ ਤਾਂ ਹੋਰ ਕੁਛ ਕਹੇਗਾ, ਆਈ ਕੰਪਿਊਟਰ ਨਾਲ ਤਿਆਰ ਹੋ ਜਾਂਗੇ ਸਭ, ਆਏ ਨੀ ਲੋਟ ਆਉਂਦਾ, ਪਾਓ ਦੇ ਗੱਲ ਹੱਥ। ਲੱਗਦਾ ਠਾਣੇਦਾਰਾ ਤੈਨੂੰ ਆਪਦੀ ਵਰਦੀ ਪਿਆਰੀ ਨੀ, ਜੇ ਤੈਨੂੰ ਪਿਆਰੀ ਨੀ ਨਾ ਫੇਰ ਬਾ ਪਰਚੇ ਦੇ ਦੋ ਪਰਚੇ ਪਾ ਦੇ। ਮੈਨੂੰ ਤਾਂ ਮੇਰੀ ਵਰਦੀ ਪਿਆਰੀ ਆ, ਮੈਨੂੰ ਲੱਗਦਾ ਤੈਨੂੰ ਤੇਰਾ ਚੰਮ ਨੀ ਪਿਆਰਾ, ਪਟੇ ਵਾਲੀ ਮਸ਼ੀਨ ਦਾ ਨਾਂ ਸੁਣਿਆ, ਸੌਕ ਪਟਾ ਤਾਂ ਰੁਕਦੀ ਮਾਰ ਜਾਂਦੀ ਆ। ਹਾਂ ਮਸ਼ੀਨ ਅੱਜ ਕੱਲ੍ਹ ਇਹੋ ਜਿਹੀ ਆਈ ਆ, ਕਹਿੰਦੇ ਰੁਕਦੀ ਰੁਕਦੀ ਨਾ 100 ਪਟਾ ਫੇਰ ਵੀ ਮਾਰ ਜਾਂਦੀ ਆ, ਤੇ ਇੱਥੋਂ ਤਾਂ ਇੱਕ ਨਹੀਂ ਚੱਲ ਲੈ ਜਾਣਾ, ਉਹ ਤਾਂ 100 ਮਾਰਦੀ ਆ। ਤੂੰ ਸਾਰੀਆਂ ਗੱਲਾਂ ਛੱਡ, ਤੂੰ ਐਂ ਦੱਸ ਇੱਧਰ ਤੂੰ ਕਿਉਂ ਡਰੀ ਜਾਂਦੇ ਆ, ਤੇਰੇ ਪੁੱਤ ਦੀ ਬਹੁਤ ਪਹੁੰਚ ਹੈ, ਉਹ ਇਹ ਲੰਡੂ ਸਪਾਈ ਆਪਾਂ ਦਾ ਕੀ ਕਰ ਦੇਣਗੇ। ਕੋਈ ਨੀ ਤੇਰੇ ਜੋ ਕੁੱਟ ਪੈਣ ਲੱਗੀ ਨਾ ਦੇਖ ਕੇ ਝੱਲੀ ਨਹੀਂ ਜਾਣੀ, ਤੂੰ ਐਂ ਦੱਸ ਇੱਥੇ ਨਿਮੇੜਨਾ ਕਿ ਪਰਚਾ ਪਾਉਣਾ, ਸਿੱਧੀ ਗੱਲ ਦੱਸ ਮੈਨੂੰ ਹੁਣ, ਜਿੱਦਾਂ ਪਰਚਾ ਦੱਸ ਤਾਂ ਪਊ ਪਊਗਾ, ਉਹ ਹੁਣ ਤੂੰ ਦੇਖ ਲੈ ਇਹਨਾਂ ਜ਼ਮੀਨ ਛੱਡਣੀ ਕਿ ਨਹੀਂ ਛੱਡਣੀ। ਛੱਡਦੇ ਜ਼ਮੀਨ ਛੱਡਦੇ ਖੜਾ ਛੱਡਦੇ, ਆਹ ਕੁਛ ਨਹੀਂ ਹੁੰਦਾ ਸੀ ਜੇ ਤੂੰ ਆਹ ਕੰਮ ਨਾ ਕਰਦਾ ਕੰਜਾ। ਅੰਮਾ ਉਹ ਤੇਰੇ ਕਰਕੇ ਸਾਰੇ ਕੰਡੇ ਬੀਜੇ। ਹਾਂ ਮੈਂ ਕੰਡੇ ਬੀਜੇ, ਉਹ ਤਾਂ ਮੈਂ ਕਿਹਾ ਸੀ ਜਾ ਉਹਨਾਂ ਦੇ, ਤੂੰ ਨੰਨਾ ਪੋਈ ਜੰਨੀ, ਜੇ ਤੂੰ ਕਹਿੰਦੀ ਆ ਤੇਰੇ ਕਰਕੇ ਜ਼ਮੀਨ ਛੱਡਦੇ ਬਸ ਛੱਡਦੇ। ਹਾਂ ਦੇ ਸਰਪੰਚ ਮੇਰੀ ਮਾਂ ਬਾਹਲਾ ਕਰੀ ਜਾਂਦੀ ਆ, ਛੱਡਦੇ ਜ਼ਮੀਨ, ਮੈਂ ਕੀ ਕਰਾਉਣਾ ਜ਼ਮੀਨ ਤੋਂ, ਲੈ ਜਾਓ ਜ਼ਮੀਨ ਆਪਦੀ। ਉਹ ਜ਼ਮੀਨ ਤਾਂ ਲੈ ਜਾਾਂਗੇ, ਪਰਚਾ ਦਾ ਤੇਰੇ ਤੇ ਫੇਰ ਵੀ ਬਣਦਾ, ਪਰ ਮੈਂ ਆਹ ਕੰਮ ਨਹੀਂ ਕਰਦਾ। ਚੱਲ ਤੁਸੀਂ ਤਾਂ ਜਿਹੜੀ ਕਰਨਾ ਸੀ ਕਰਤੀ, ਚੱਲ ਪਿੰਡ ਦਾ ਬੰਦਾ ਗਾ, ਚੱਲ ਫੇਰ ਵੀ ਮੈਨੂੰ ਸੋਚਣੀ ਪਊਗੀ। ਉਹ ਨਹੀਂ ਨਹੀਂ ਸਰਪੰਚ ਸਾਹਿਬ, ਮਾੜਾ ਜਿਹਾ ਨੂੰ ਜਾਣ ਦੇ, ਦੋ ਦਿਨ ਲਾ ਕੇ ਆਉਂਦੇ ਜੇਲ੍ਹ 'ਚ, ਪੈਸੇ ਦੀ ਅਕਲ ਟਿਕਾਣੇ ਹੋ ਜੂ, ਨਹੀਂ ਕੱਲ੍ਹ ਨੂੰ ਕੋਈ ਫੇਰ ਕਰੂ ਇਹੋ ਜਿਹਾ ਕੰਮ ਕੋਈ। ਸਾਹਿਬ ਜੀ ਮੈਂ ਜ਼ਿੰਮੇਵਾਰੀ ਲੈਂਦੀ ਹਾਂ, ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰੂ। ਸਰਪੰਚ ਸਾਹਿਬ ਜੀ ਹੁਣ ਇੱਕ ਵਾਰੀ ਇਹਦੀ ਗਲਤੀ ਮਾਫ਼ ਕਰ ਦਿਓ, ਮੈਂ ਜ਼ਿੰਮੇਵਾਰ ਹਾਂ ਜੀ। ਉਹ ਮਾਫ਼ੀਆ ਦੇ ਇਹਦੇ 'ਚ ਗੱਲ ਹੀ ਨਹੀਂ ਭਾਈ, ਜ਼ੁਲਮ ਤਾਂ ਤੁਸੀਂ ਬਹੁਤ ਕੀਤਾ ਗਾ, ਪਰ ਇੱਕ ਤੇਰੇ ਮੂੰਹ ਬੰਨੀ ਦੇਖ ਕੇ ਨਾ ਮੈਨੂੰ ਕੋਈ ਨਾ ਕੁਛ ਸੋਚਣਾ ਪਊਗਾ। ਤੁਸੀਂ ਐਂ ਕਰੋ ਜਾਓ ਜ਼ਮੀਨ ਵਾਲੇ ਕਾਗਜ਼ ਲਿਆ ਚੱਕ ਕੇ, ਫਿਰ ਕਰਦੇ ਦੂਜੀ ਗੱਲ। ਵੀ ਵਗ ਜਾ ਡੁੰਨ ਵੱਟਿਆ ਜਾ, ਉਹ ਤਾਂ ਬਲਾਂ ਬੋਲਦਾ ਸੀ, ਹੁਣ ਤਾਂ ਇਹਦੀ ਬੋਲਤੀ ਬੰਦ ਹੋ ਗਈ, ਹੁਣ ਤਾਂ ਇਹਦਾ ਤੁਰਿਆ ਵੀ ਨਹੀਂ ਜਾਂਦਾ, ਭਾਵੇਂ ਜਿੱਡਾ ਹੈਗਾ ਗੱਲਾਂ ਪਟੀਆਂ ਪਟੀਆਂ ਕਰਦਾ, ਗੰਢੇ ਜਿੱਡਾ ਬੰਦਾ ਹੈਗਾ। ਸਰਪੰਚ ਸਾਹਿਬ ਤੁਸੀਂ ਤੇ ਪਰਚਾ ਕਿਉਂ ਨਹੀਂ ਪਵਾ ਰਹੇ, ਜੇ ਇੱਕ ਵਾਰੀ ਪਰਚਾ ਹੋ ਗਿਆ ਨਾ ਇਹਨੂੰ ਸੁਰਤ ਆ ਜਾਊਗੀ ਜੱਜ ਨਾਲ। ਓਹੋ
ਪਰਚਾ ਤਾਂ ਮੈਂ ਪਵਾ ਦਿੰਦਾ ਜੇ ਪੈਂਦਾ ਹੁੰਦਾ। ਇਹ ਸਾਰਾ ਕੰਮ ਪੱਕਾ ਕਰੀ ਬੈਠਾ ਸੀਗਾ। ਇਹਨੂੰ ਕੀ ਪਤਾ ਸੀ ਅਨਪੜ੍ਹ ਆ, ਇਹ ਤਾਂ ਸਾਰਾ ਕੁਛ ਨਾ ਹੱਥ ਬੜਾਈ ਬੈਠਿਆ ਆਪਦੇ। ਇਹ ਤਾਂ ਮੈਂ ਆਪਦੀ ਸਕੀਮ ਲਾਈ ਸੀਗੀ ਤਾਂ ਕਰਕੇ ਫਸ ਗਿਆ। ਨਹੀਂ ਇਹ ਕਿੱਥੇ ਫਸਦਾ ਸੀ, ਉਹਦੇ 'ਚ ਆਪਾਂ ਕੁਛ ਨਹੀਂ ਕਰ ਸਕਦੇ ਸੀ। ਤਾਂ ਕਰਕੇ ਮੈਨੂੰ ਆਇਆ ਇੰਨਾ ਗਰੀਬ ਬੰਦੇ ਜ਼ਮੀਨ ਮਿਲ ਜੂ, ਆਪਾਂ ਪਰਚਿਆਂ ਤੋਂ ਕੀ ਲੈਣਾ ਗਾ। ਇਹਨੂੰ ਪਾਵੇ ਜੀ ਨੂੰ ਆਏ ਸੀ ਮੇਰਾ ਬੜਾ ਦਿਮਾਗ ਆ। ਇਹਨੂੰ ਆਈ ਸੀ ਮੇਰਾ ਦਿਮਾਗ ਬਾਹਲਾ ਗਾ, ਪਰ ਇਹ ਭੁੱਲ ਗਿਆ, ਦਿਮਾਗ 'ਚ ਗੱਲ ਨਹੀਂ ਰਹੀ ਇਹਦੇ ਵੀ ਮੈਂ ਗੁੱਸੇ 'ਚ ਕੀ ਕਰ ਬੈਠਾ। ਆ ਥਾਣੇਦਾਰ सोच लिया फिर भी मैं पिंड का बंदा गा, चल कानू छोटे वाले करनी है। नहीं पर्चा तो तेनू भी पता, इन्हें तो तू भी नहीं आना भी पर्चा तो मेरे बनता कि नहीं बनता। चल मैंने तो फिर भी तेरे मैंने सोचना पो गाह तो यह गलती नहीं करी होंगी। आपकी हक की कमाई खाओ, हक की कमाई ना सारा कुछ बनता होंगे। सुन गए तेन? चलो ठीक है, चल गए जी। चलो जी कल भेज दो भाई बेचारिया सानू चक्कर आना पवे इन। फिर चलो आ जाओ भाई दो। चलो छोटा जी बहुत बहुत धन्यवाद जी, ਤੁਸੀਂ ਮੈਨੂੰ ਬਹੁਤ ਵਧੀਆ ਲੱਗਿਆ। ਇਮਾਨਦਾਰ ਬੰਦਾ ਨਾ ਪੁੱਛ ਲਾ ਕੋਈ ਕੋਈ ਮਿਲ ਜਾਂਦਾ। ਮੈਂ ਵੀ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾਗਾ ਜਿਹੜੇ ਤੁਸੀਂ ਸਾਡੇ ਨਾਲ ਪਹਿਲੇ ਵੋਲ ਕਹੇ ਤੇ ਆ ਗਏ। ਠੀਕ ਹੈ, ਚੱਲ ਬੇਬੇ ਠੀਕ ਹੈ, ਧੰਨਵਾਦ ਕਰਦੇ ਆ ਤੇਰਾ ਬਹੁਤ ਬਹੁਤ। ਸਾਡਾ ਐਡਾ ਬੜਾ ਨਵੇੜਾ ਨਵੇੜਾ ਬੇਬੇ, ਇਹ ਧੰਨਵਾਦ ਵਾਲੀ ਕੀ ਗੱਲ ਆ, ਇਹ ਤਾਂ ਮੇਰਾ ਫਰਜ਼ ਸੀਗਾ, ਮੈਂ ਤਾਂ ਉਹਦਾ ਪੂਰਾ ਕਰਤਾ। ਆ ਲੈ ਚੰਗਾ, ਚਲੋ ਠੀਕ ਹੈ ਜੀ, ਠੀਕ ਹੈ। ਤੇ ਫੇਰ ਵੀ ਤੰਗ ਕਰਨ ਲੱਗਾ ਮੈਨੂੰ ਦੱਸੋ ਇੱਕ ਵਾਰ। ਹਾਂ ਗੱਲ ਹੀ ਕੋਈ ਨਹੀਂ ਜੀ, ਚਲੋ ਠੀਕ ਹੈ ਸਰਪੰਚ ਸਾਹਿਬ, ਮੈਂ ਚੱਲ ਠੀਕ ਹੈ ਜੀ, ਚੱਲ ਠੀਕ ਹੈ ਬੇਬੇ ਫਿਰ।